चंडीगढ़ विच चल रहे मेगा ऑडिशंस दे पहले दिन सुरीले गबरुआं ते मुटियारां नूं साडे जज साहिबान ने पूरी रीझ नाल सुनिया। उन्हां विचों बहुत सारियां नूं मेगा ऑडिशंस दे दूसरे राउंड वाले इम्तिहान वास्ते चुन लिया ते बहुत सारियां नूं जाणा पिया अपने घरां नूं वापस। ते अज होएगा मेगा ऑडिशंस दे दूसरे राउंड दा जबरदस्त इम्तिहान। हेलो नमस्ते आदाब सत श्री अकाल जी, मैं हां तुहाडा अपना साहिल विडोलिया। ते मैं हां जी तुहाडा अपना गुरजीत सिंह, सत श्री अकाल। ते ए आ जी सत्ता सुरा दी जज, नाम है जिसका पीटीसी पंजाबी प्रेजेंट्स रॉयल स्टैग वॉइस ऑफ पंजाब सीजन 5। ते साडे शो दे को प्रेजेंटर हां जी वैसलिन, एसोसिएट स्पोंसर ने ESS ग्लोबल ते टेलीकॉम पार्टनर ने आईडिया। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸ਼ਹਿਰ ਚੰਡੀਗੜ੍ਹ ਦੇ ਵਿੱਚ ਚੱਲ ਰਹੇ ਨੇ ਵੌਇਸ ਆਫ ਪੰਜਾਬ ਸੀਜ਼ਨ 5 ਦੇ ਮੈਗਾ ਆਡੀਸ਼ਨਸ। ਮੈਗਾ ਆਡੀਸ਼ਨ ਦੇ ਫਸਟ ਰਾਊਂਡ ਵਿੱਚ ਸਾਡੇ ਜੱਜਸ ਨੇ ਸਾਰੇ ਪਾਰਟਿਸਪੈਂਟਸ ਦੇ ਗੀਤ ਸੁਣੇ ਤੇ ਉਹਨਾਂ ਵਿੱਚੋਂ ਕਾਫੀ ਸਾਰੇ ਸੈਕਿੰਡ ਰਾਊਂਡ ਵਾਸਤੇ ਚੁਣੇ। ਤੇ ਅੱਜ ਦਾ ਜੋ ਸੈਕਿੰਡ ਰਾਊਂਡ ਹੋਏਗਾ ਉਹ ਹੋਏਗਾ ਬਹੁਤ ਹੀ ਮਜ਼ੇਦਾਰ, ਕਿਉਂਕਿ ਅੱਜ ਜਿੰਨੇ ਵੀ ਕੰਟੈਸਟੈਂਟਸ ਪਰਫਾਰਮ ਕਰਨਗੇ ਉਹ ਪਰਫਾਰਮ ਕਰਨਗੇ ਜੀ ਸਾਜ਼ ਇੰਦਿਆ ਦੇ ਨਾਲ। ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਮੈਗਾ ਆਡੀਸ਼ਨ ਦੇ ਇਸ ਖੂਬਸੂਰਤ ਮੁਕਾਬਲੇ ਦੇ ਵਿੱਚ ਇੱਕ ਜ਼ਬਰਦਸਤ ਟਵਿਸਟ ਵੀ ਹੈਗਾ ਤੇ ਜਿਹੜੇ ਵੀ ਪੇਅਰ ਅੰਦਰ ਪਰਫਾਰਮ ਕਰਨਗੇ ਉਹਨਾਂ ਵਿੱਚ ਹੋ ਸਕਦਾ ਕਿ ਦੋ ਦੇ ਦੋ ਪਾਰਟਿਸਪੈਂਟ ਸਿਲੈਕਟ ਹੋ ਜਾਣ ਤੇ ਇਹ ਵੀ ਹੋ ਸਕਦਾ ਕਿ ਦੋ ਦੇ ਦੋ ਰਿਜੈਕਟ ਹੋ ਜਾਣ ਤੇ ਇਹ ਵੀ ਹੋ ਸਕਦਾ ਕਿ ਇੱਕ ਸਿਲੈਕਟ ਹੋਵੇ ਤੇ ਇੱਕ ਰਿਜੈਕਟ ਹੋ ਜਾਵੇ। ਸੋ ਦੋਸਤੋ ਅੱਜ ਦਾ ਮੁਕਾਬਲਾ ਹੋਏਗਾ ਜੀ ਬਹੁਤ ਹੀ ਸ਼ਾਨਦਾਰ ਤੇ ਜ਼ਬਰਦਸਤ। ਤਾਂ ਫਿਰ ਸ਼ੁਰੂ ਕਰਦੇ ਹਾਂ ਮੈਗਾ ਆਡੀਸ਼ਨ ਦਾ ਦੂਜਾ ਰਾਊਂਡ ਤੇ ਸਾਰੇ ਕੰਟੈਸਟੈਂਟਸ ਨੂੰ ਇਹੀ ਕਹਿਣਾ ਚਾਹਾਂਗੇ ਆਲ ਦਾ ਬੈਸਟ। ਮੇਗਾ ਆਡੀਸ਼ਨਸ ਦਾ ਪਹਿਲਾ ਰਾਊਂਡ ਜੋ ਸੀ ਉਹ ਬਹੁਤ ਇੰਟਰਸਟਿੰਗ, ਬਹੁਤ ਮਜ਼ੇਦਾਰ ਸੀ। ਮੇਗਾ ਆਡੀਸ਼ਨਸ ਦਾ ਰਾਊਂਡ 2 ਹੈ ਉਹ ਹੋਰ ਵੀ ਜ਼ਿਆਦਾ ਟਫ ਹੋਣ ਵਾਲਾ, ਕਿਉਂਕਿ ਉਹਦੇ 'ਚ ਉਹਨਾਂ ਨੂੰ ਮਿਊਜ਼ੀਸ਼ੀਅਨਸ ਦੇ ਨਾਲ ਔਰ ਰਿਦਮ ਦੇ ਨਾਲ ਗਾਣਾ ਪਏਗਾ। ਫਸਟ ਰਾਊਂਡ ਤੋਂ ਸੈਕਿੰਡ ਰਾਊਂਡ 'ਚ ਲੈ ਕੇ ਆਏ ਹਾਂ ਉਹ ਬਹੁਤ ਕਮਾਲ ਦੇ, ਬਹੁਤ ਸੁਰੀਲੇ ਹੈ। ਅੱਜ ਪਾਰਟਿਸਪੈਂਟਸ ਦਾ ਰੀਅਲ ਇਮਤਿਹਾਨ ਹੈ। ਆਈ ਵਿਸ਼ ਦਮ ਆਲ ਦਾ ਬੈਸਟ। ਵੌਇਸ ਆਫ ਪੰਜਾਬ ਸੀਜ਼ਨ 1 ਤੋਂ ਲੈ ਕੇ ਅੱਜ ਤੱਕ ਮੈਂ ਇਸ ਸ਼ੋਅ ਦੇ ਨਾਲ ਐਜ਼ ਏ ਮੈਂਟਰ, ਐਜ਼ ਏ ਜੱਜ ਜੁੜਿਆ ਹੋਇਆ। ਜਿਹੜਾ ਇਸ ਵਾਰ ਦਾ ਵੌਇਸ ਆਫ ਪੰਜਾਬ ਸੀਜ਼ਨ 5 ਹੈ ਇਹ ਸਾਰੇ ਸਿੰਗਰਸ ਵਾਸਤੇ ਇੱਕ ਬਹੁਤ ਵੱਡਾ ਚੈਲੰਜ ਹੋ ਗਿਆ। ਜਿੰਨੇ ਵੀ ਪਾਰਟੀਸਪੈਂਟਸ ਨੇ ਮੇਰੇ ਵੱਲੋਂ ਇਹਨਾਂ ਸਾਰਿਆਂ ਨੂੰ ਆਲ ਦਾ ਬੈਸਟ। ਜੋੜੀਆਂ ਬਣਾ ਕੇ ਸੁਣਿਆ ਜਾਏਗਾ, ਗਾਣੇ ਦੀ ਸ਼ਬਦਾਵਲੀ ਬੜੀ ਕਾਊਂਟ ਕਰਦੀ ਹੈ, ਖੜ੍ਹਾ ਕਿੱਦਾਂ ਹੋਣਾ ਸਟੇਜ 'ਤੇ, ਬਿਹੇਵ ਕਿੱਦਾਂ ਕਰਨਾ, ਸੋ ਇਹ ਚੀਜ਼ਾਂ ਬੜੀਆਂ ਕਾਊਂਟ ਕਰਦੀਆਂ ਨੇ। ਮੇਰੀ ਗੁਜ਼ਾਰਿਸ਼ ਹੈ ਕਿ ਭਰਾਵਾ ਪਲੀਜ਼ ਸੈਕਿੰਡ ਰਾਊਂਡ 'ਚ ਸੁਰ 'ਚ ਗਾਇਓ, ਮਿਊਜ਼ਿਕ ਵਿੱਚ ਗਾਇਓ, ਸਭ ਤੋਂ ਇੰਪੋਰਟੈਂਟ ਥਿੰਗ ਰਿਦਮ 'ਚ ਗਾਇਓ, ਕਿਉਂਕਿ ਰਿਦਮ ਤੋਂ ਬਿਨਾਂ ਕੋਈ ਚੀਜ਼ ਨਹੀਂ। ਸਾਡੇ ਜੱਜਿਸ ਨੇ ਆਪਣੀਆਂ ਸ਼ੁਭਕਾਮਨਾਵਾਂ ਦੇ ਦਿੱਤੀਆਂ ਨੇ ਜੀ ਸਾਰੇ ਮੁੰਡੇ ਤੇ ਕੁੜੀਆਂ ਨੂੰ, ਤੇ ਹੁਣ ਇਹ ਸੁਰੀਲੇ ਸੁਰੀਲੀਆਂ ਵੀ ਤਿਆਰ ਬਰ ਤਿਆਰ ਨੇ ਇੱਕ ਦੂਜੇ ਨੂੰ ਜ਼ਬਰਦਸਤ ਟੱਕਰ ਦੇਣ ਦੇ ਲਈ। ਬਿਲਕੁਲ ਜੀ, ਇਹਦਾ ਮਤਲਬ ਇਹ ਹੈ ਕਿ ਹੁਣ ਸਾਡੇ ਜੱਜਿਸ ਵਾਸਤੇ ਵੀ ਬਹੁਤ ਮੁਸ਼ਕਿਲ ਹੋ ਜਾਣਾ ਹੈ ਇਹਨਾਂ ਕੰਟੈਸਟੈਂਟ ਵਿੱਚੋਂ ਕੁਝ ਖਾਸ ਕੰਟੈਸਟੈਂਟ ਚੁਣਨਾ। ਤੇ ਸਾਹਿਲ ਗੱਲ ਇੱਦਾਂ ਕਿ ਜੱਜਿਸ ਤਾਂ ਆਪਣੀਆਂ ਸੀਟਾਂ ਦੇ ਵਿਰਾਜਮਾਨ ਹੋ ਚੁੱਕੇ ਨੇ, ਫਿਰ ਦੇਰ ਕਾਹਦੀ ਹੈ ਮਿੱਤਰਾ? ਉਹ ਦੇਰ ਤਾਂ ਕੋਈ ਨਹੀਂ ਗੁਰੂ, ਕਰਦੇ ਆ ਆਡੀਸ਼ਨ ਸ਼ੁਰੂ। ਬਿਗ ਆਡੀਸ਼ਨਸ ਦਾ ਸੈਕਿੰਡ ਰਾਊਂਡ ਕਰੀਏ ਸ਼ੁਰੂ। ਦੋ ਦੋ ਕੰਟੈਸਟੈਂਟਸ ਇੱਥੇ ਆਉਣਗੇ ਔਰ ਇੱਕੋ ਹੀ ਗਾਣਾ ਉਹਨਾਂ ਨੇ ਗਾਣਾ ਆਪਣੇ ਆਪਣੇ ਸਕੇਲ ਦੇ ਹਿਸਾਬ ਨਾਲ, ਤੇ ਦੇਖਦੇ ਹਾਂ ਫਿਰ ਕੌਣ ਕੁਆਲੀਫਾਈ ਕਰਦਾ ਹੈ ਸਟੂਡੀਓ ਰਾਊਂਡਸ ਲਈ। ਲਾਈਏ ਬੁਲਾਓ ਜੀ, ਆ ਜਾਓ ਜੀ ਫਸਟ ਪੇਅਰ। ਅੱਜ ਮੈਗਾ ਆਡੀਸ਼ਨ ਦਾ ਦੂਸਰਾ ਰਾਊਂਡ ਹੈ ਤੇ ਸਭ ਤੋਂ ਪਹਿਲੇ ਕੰਟੈਸਟੈਂਟ ਮੈਂ ਤੇ ਮੇਰਾ ਵੀਰ ਰਾਜਵੀਰ। ਮੇਰਾ ਜਿਹੜਾ ਪਾਰਟਨਰ ਹੈ ਪਵਨ ਹੰਸ, ਬਹੁਤ ਅੱਛਾ ਗਾਉਂਦਾ ਹੈ। ਜਿਹੜਾ ਉਹਦੀ ਵੋਇਸ ਟੈਕਸਚਰ ਹੈ ਉਹ ਗਜ਼ਲ ਲਈ ਬਹੁਤ ਪਰਫੈਕਟ ਹੈ। ਲੰਮੀਆਂ ਜੁਦਾਈਆਂ ਵਾਲੇ, ਜਿਹੜਾ 6 ਸਾਲ ਵਾਲਾ ਆ ਉਹ ਬਹੁਤ ਹੀ ਅੱਛਾ ਗਾਉਂਦਾ ਹੋਊਗਾ, ਕਿਉਂਕਿ ਉਹਨੂੰ ਸਟੇਜ ਦਾ ਐਕਸਪੀਰੀਅੰਸ ਆ। ਮੈਂ ਸਿੱਖਿਆ ਨਹੀਂ ਪਰ ਫਿਰ ਵੀ ਮੈਂ ਮਿਹਨਤ ਨਾਲ ਗਾਵਾਂਗਾ। ਗੁਰੂ ਲੋਕਾਂ ਦੇ ਆਸ਼ੀਰਵਾਦ ਸਦਕਾ ਮੈਨੂੰ ਤਾਂ ਇੰਝ ਲੱਗਦਾ ਕਿ ਮੈਂ ਜ਼ਰੂਰ ਸਿਲੈਕਟ ਹੋਵਾਂਗਾ। ਤਾਂ ਗਾਵੜੇ ਨੈਣ ਕਦੋਂ ਸੁੱਖ ਨਾਲ ਸੌਣਗੇ, ਗਾਵੜੇ ਨੈਣ ਕਦੋਂ ਸੁੱਖ ਨਾਲ ਸੌਣਗੇ। ਤਾਂ ਗਾਵੜੇ ਨੈਣ
सुख नाल सोणगे सुख साडे लुटे जिना ओ फेरा कदों पौणगे तांगा वाले नैण कदों सुख नाल सोणगे तांगा वाले नैण कदों सुख नाल सोणगे। अंदर हुण पहली परफॉर्मेंस हो चुकी है ते दोनों ने बहुत अच्छा गाया ते इन्हां नूं देख के सानूं लग रहा कि असीं भी अपना बेस्ट देवांगे। पहला नंबर सी जदों मैं अंदर गया, मैं अंदर जाके नर्वस हो गया पर फिर भी मैं अपने वल्लों ठीक गा के आया। मैनूं लगदा कि जिस हिसाब नाल मैं गाया मेरी सिलेक्शन जरूर होवेगी। नैक्सट पेयर आ जाओ जी। अज मेगा ऑडिशन का दूजा राउंड है, अगर जुगलबंदी होएगी तो और देखी जाएगी। लगनी नी तेरे जही। मेरा पेयर है जो वो भी बहुत स्ट्रॉन्ग है, पर तैयारी मैं भी की हुई है। देखते हैं फिर मैदान में कौन खरा उतरता है। सत श्री अकाल जजिस, मेरा नाम नानक है। सत श्री अकाल सर, मेरा नाम रविंदर सिंह है जी। अल्लाहू दा आवाज आवे कुली नी फकीर दी विचों। अल्लाहू दा आवाज आवे कुली नी फकीर दी विचों। कुली नी फकीर दी विचों। कुली नी फकीर दी विचों। ना कर बंदिया मेरी मेरी, ना कर बंदिया मेरी मेरी, ना कर बंदिया मेरी मेरी। दम का वसा कोई ना अल्लाहू दया वाद आवे कुली नी फकीर दी विचों। अल्लाहू दया वाद आवे कुली नी फकीर दी विचों। थैंक यू सर। अल्लाहू दा आवाज आवे कुली नी फकीर दी विचों। अल्लाहू दा आवाज आवे कुली नी फकीर दी विचों। अल्लाहू दा आवाज आवे कुली नी फकीर दी विचों। कुली नी फकीर दी विचों। थैंक यू। सैकेंड राउंड सुफिया ने उन्हें कलाम पेश किया मेरे दोवें वीर। सरदार भाजी ने जो गाया होया पता नहीं, नोट्स सही नहीं लगे कोई सरगम जड़े कोई रे कोई साहब, और दूसरे भाजी ने मैनू लगा कि थोड़ा वधिया गाया। नैक्सट पेयर। नैक्सट पेयर। अज मेगा ऑडिशन का सैकेंड राउंड है, बहुत ज़्यादा नर्वस हाँ। सानू एक पार्टनर दिता गया है। बेसिक मेरी स्ट्रैटेजी है कि जजेस जड़े है साड़ी परफॉर्मेंस नू इंजॉय करिए। हुन जो जजेस नू इंप्रेस कर सकेगा वो टिकट लेके जाएगा। परफॉर्मेंस दे उते है कि उस एक मिनट या दो मिनट दे विच कौन ज़्यादा वधिया परफॉर्म करता है। असीं आपां दोवें बेस्ट देंगे, बाकी जो रब नू ते जजेस नू मंजूर। सत श्री अकाल जजेस, मेरा नाम जसलीन कौर है। अस्सलाम वालेकुम, अर्श खान मेरा नाम। ओ मुंडा तू ए पंजाबी सोना, ओ मुंडा तू ए पंजाबी सोना के तेरे उत्ते दिल गा गया। मुंडा तू ए पंजाबी सोना, ओ मुंडा तू ए पंजाबी सोना के तेरे उत्ते दिल गा गया। कोई तेरे जैसा नहीं होना, ओ कोई तेरे जैसा नहीं होना के तेरे उत्ते दिल गा गया। मुंडा तू ए पंजाबी सोना, पंजाबी सोना, ओ मुंडा तू ए पंजाबी सोना कि तेरे उत्ते दिल आ गया। मुंडा तू ए पंजाबी सोना, ओ मुंडा तू ए पंजाबी सोना कि
ਮੈਨੂੰ ਇਵੇਂ ਲੱਗਾ ਕਿ ਥੋੜ੍ਹਾ ਜਿਹਾ ਵੀਕਲੀ ਰਹਿ ਗਿਆ। ਮੇਰੇ ਤਾਂ ਫਿੰਗਰ ਕ੍ਰੋਸ ਨੇ ਆਪਣੇ ਪਰਮਾਤਮਾ 'ਤੇ, ਯਕੀਨ ਆ ਕਿ ਡੈਫੀਨੇਟਲੀ ਕੁਛ ਤਾਂ ਹੋਊਗਾ ਵਧੀਆ। ਮੇਰੀ ਦੁਆ ਦੋਨਾਂ ਵੀ ਅਗਲੇ ਰਾਊਂਡ 'ਚ ਜ਼ਰੂਰ ਆਉਣ। ਨੈਕਸਟ ਪੇਅਰ ਪਲੀਜ਼। ਆ ਜਾਓ ਜੀ। ਕੰਪੀਟੀਸ਼ਨ ਬਹੁਤ ਹੀ ਜ਼ਿਆਦਾ ਟਫ ਹੈ। ਮੇਰਾ ਪਾਰਟਨਰ ਹੈ ਜਿਹੜਾ, ਉਹ ਵੀ ਬਹੁਤ ਵਧੀਆ ਗਾਉਂਦਾ ਹੈ। ਆਪਾਂ ਤਿਆਰ ਕੀਤੀ ਹੈ ਇਸ਼ਕ ਬੁੱਲੇ ਨੂੰ ਨਚਾਵੇ ਯਾਰ 'ਤੇ ਨੱਚਣਾ ਪੈਂਦਾ ਹੈ। ਆਪਣੇ ਸੌਂਗ ਨੂੰ ਲੈ ਕੇ ਬਹੁਤ ਜ਼ਿਆਦਾ ਕੌਨਫੀਡੈਂਟ ਹਾਂ ਕਿਉਂਕਿ ਮੇਰੀ ਸੁਫੀਆਨਾ ਆਵਾਜ਼ ਹੈ। ਅੱਜ ਦੇ ਰਾਊਂਡ ਦੇ ਵਿੱਚ ਮੈਂ ਹੀ ਸਿਲੈਕਟ ਹੋ ਕੇ ਜਾਵਾਂਗਾ। ਸਰ ਨਮਸਤੇ, ਮੇਰਾ ਨਾਮ ਆਸਿਫ ਗਾਂਧੀ ਹੈ ਜੀ। ਅਦਾਬ ਸਰ ਜੀ, ਮੇਰਾ ਨਾਮ ਯਾਸਰ ਹੁਸੈਨ ਹੈ ਜੀ। ਠੀਕ ਹੈ ਜੀ, ਗਾਓ। ਓ ਇਸ਼ਕ ਬੁੱਲੇ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਏ, ਓ ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਆਸਿਫ, ਹਾਂਜੀ, ਇੰਨੀਆਂ ਜ਼ਿਆਦਾ ਹਰਕਤਾਂ ਨਾ ਕਦੇ ਕਦੇ ਗਾਣੇ ਨੂੰ ਡਿਸਟਰਬ ਕਰਦੀਆਂ। ਜਿੱਥੇ ਤੱਕ ਅੱਛੀਆਂ ਲੱਗਦੀਆਂ, ਇੱਕ ਲੋੜ ਹੁੰਦੀ ਹੈ ਉਦੋਂ ਤੱਕ ਠੀਕ ਲੱਗਦੀਆਂ। ਨਜਾਇਜ਼ ਹਰਕਤਾਂ ਜਿਹੜੀਆਂ ਬਿਨਾਂ ਵਜ੍ਹਾ ਲਗਾਈ ਜਾਣਾ, ਉਹ ਗਾਣੇ ਨੂੰ ਖਰਾਬ ਕਰਦੀਆਂ, ਉਹਨੂੰ ਚੰਗਾ ਨਹੀਂ ਬਣਾਉਂਦੀਆਂ। ਇਹ ਅਸੀਂ ਹਰ ਵਾਰੀ ਕਹਿੰਦੇ ਹਾਂ, ਹਮੇਸ਼ਾ ਖਿਆਲ ਰੱਖਿਆ ਕਰੋ ਇਹਨਾਂ ਚੀਜ਼ ਕੌਮੇ ਫੁੱਲ ਸਟੋਪਸ ਹੈ ਹੀ ਨਹੀਂ। ਬੇਲਗਾਮ ਹੋ ਰਿਹਾ ਬੇਟਾ, ਬੇਲਗਾਮ ਗਾਣਾ ਸੀ। ਸੂਫੀ ਰੂਹ ਨਹੀਂ ਸੀ, ਜਿੰਨੀ ਜ਼ਰੂਰਤ ਹੈ ਨਾ ਉਹਨਾਂ ਗਾਈਦਾ, ਜ਼ਿਆਦਾ ਨਹੀਂ ਗਾਈਦਾ। ਥੈਂਕ ਯੂ। ਅੱਛਾ ਪਰਫਾਰਮ ਕੀਤਾ, ਬਟ ਕੁਛ ਕਮੀਆਂ ਸੀਗੀਆਂ ਜੋ ਜੱਜਿਸ ਨੇ ਉਹਨਾਂ ਨੂੰ ਦੱਸ ਦਿੱਤੀਆਂ। ਜੱਜਿਸ ਨੇ ਕਿਹਾ ਕਿ ਤੁਹਾਡਾ ਵੋਕਲ ਬਹੁਤ ਅੱਛਾ ਹੈ, ਇਸ ਕਰਕੇ ਮੇਰੀ ਸਿਲੈਕਸ਼ਨ ਜ਼ਰੂਰ ਹੋਊਗੀ। ਦੇਖੋ ਕੀ ਹੁੰਦਾ ਆਪਣੇ ਕੋਲੋਂ, ਮੈਂ ਜਿੰਨੀ ਮਿਹਨਤ ਕੀਤੀ ਸੀ ਸਾਰੀ ਲਾਤੀ। ਬੱਲੇ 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 ਬੱਲੇ
ओ बल्ले बल्ले बई कुंडियां दे सिंह फस गए कोई नितर बड़े में खाणी कुंडियां दे सिंह फस गए। क्या बात है जी, बिल्कुल जी यही गल टुकरी है जी साडे अज दे पार्टिसिपेंट्स उपर। जे कोई तोड़ा ते दूजा मासा है, जे कोई खंड है ते दूजा पतासा है। बिल्कुल जी, सो इना सुरीले सुरीलियां दा मुकाबला इसे तरह जारी रहेगा जी, पर वेला हो गया जी ब्रेक दा, पर तुसी किते नहीं जाना जी, मिलते हैं ब्रेक तो बाद। मैं तैनु समझा की ना तेरी बाजो लगे जी, दम गुटकू दम गुटकू दम गुटकू गुटकू करे साई ते कलवन भी दा पड़े साई ओ पीर मेरे आ जुगनी जी। ब्रेक तो बाद एक बार फिर तुहाड़ा बहुत बहुत स्वागत कर दिया जी सत्तासुरा दी महा जंज विच। नाम है जिसका पीटीसी पंजाबी प्रेजेंट्स रॉयल स्टैग वॉइस ऑफ पंजाब सीजन 5 ते साडे शो दे को प्रेजेंटर हां जी वैसलीन। एसोसिएट स्पॉन्सर ने ESS ग्लोबल, टेलीकॉम पार्टनर ने आइडिया ते वार्डरोब पार्टनर ने जी पेंटलून। ते दोस्तों इस महा मुकाबले नु होर भी जबरदस्त ते रंगीन बनाने दे लई जेडे कंटेस्टेंट असी पेयर दे विच पाए ने ओ कंटेस्टेंट अंदर अपनी अपनी मर्जी दे गीत गा रहे ने। ते फिर पता लगेगा जी कि केड़े केड़े कंटेस्टेंट्स दे गीत साडे जजेस नु पसंद आए ने ते ओ सिलेक्ट होके पहुंचणगे जी फिर दिल्ली विच सजाए गए महा मंच उपर रॉयल स्टैग वॉइस ऑफ पंजाब सीजन 5 दे कंटेस्टेंट्स बन के। बिल्कुल दोस्तों, ते हुण आपां अंदर चलदे आ ते सुणदे इन्हां कंटेस्टेंट नु ते लाईए अपने अंदाजे कि इन्हां दे विचों केड़े केड़े जाणगे अगे राउंड दे विच। आ जाओ नेक्स्ट पेयर। बहुत खुशी भी आ कि मैं इत्थों तक पहुंचिया, पर डर भी बहुत लगता। मेरा पार्टनर भी पूरा मैनू कंपीटीशन देने वाला है, थोड़ी नर्वसनेस भी महसूस हो रही है। मैं सूफी बहुत घट गाँव, मेरा फोक स्टाइल ज़्यादा वधिया। जिहड़ा गाना उन्हूं आंदा सी वो मैनू नहीं आंदा सी, जिहड़ा मैनू आंदा सी वो उन्हूं नहीं आंदा सी। कोशिश तो यही है कि मैं सिलेक्ट होवां, मैं उहदे नालों वधिया गावां, पर फिर भी देखो। सत श्री अकाल जजिस। सत श्री अकाल जजिस। मेरा नाम रणबीर सिंह है जी। ते मेरा नाम मलकीत सिंह है जी। जी मैं आरिफ लोहार साहब की जुगनी गाने की कोशिश करा। मन विच लाई हूं नवी अस पाक दा पानी दे के हर रजे हर जाई हूं ओ जुग जुग जीवे मेरा मुर्शद सोना अते जिस ये बूटी लाई हूँ पीर मेरे आह जुगनी जी ए वे अल्लाह वाले आंदी जुगनी जी ए वे सारे सब जीत जुगनी जी ए वे नबी पाक दी जुगनी जी। थैंक यू।
ਉਹਨਾਂ ਨੇ ਬਹੁਤ ਵਧੀਆ ਗਾਇਆ ਬਾਕੀ ਡਿਸੀਜਨਸ ਦੀ ਗੱਲ ਕਰੀਏ ਤਾਂ ਜੱਜਸ 'ਤੇ ਡਿਪੈਂਡ ਕਰਦੇ ਬਿਕੋਜ਼ ਉਹ ਡੀਪਲੀ ਉਹਨਾਂ ਦੀ ਹਰ ਮਿਸਟੇਕ ਨੂੰ ਰੈਕਗਨਾਈਜ਼ ਕਰਨਗੇ ਹਾਂਜੀ ਨੈਕਸਟ ਪੇਅਰ ਸੁਖਬੀਰ ਕੌਰ ਔਰ ਨਵਜੋਤ ਕੌਰ ਨੂੰ ਬੁਲਾਓ ਕੰਪੀਟੀਸ਼ਨ ਤਾਂ ਕਾਫੀ ਹਾਰਡ ਆ ਫੋਕ ਸੌਂਗ ਹੀ ਅਸੀਂ ਚੂਜ਼ ਕੀਤਾ ਦੋਨਾਂ ਨੇ ਸਾਡੀ ਵੋਇਸ ਦੇ ਵਿੱਚ ਬਹੁਤ ਫਰਕ ਹੈ ਮੇਰੀ ਪਾਰਟਨਰ ਵੀ ਬਹੁਤ ਕੰਫੀਡੈਂਟ ਹੈ ਔਰ ਮੈਂ ਵੀ ਬਹੁਤ ਕੰਫੀਡੈਂਟ ਹਾਂ ਸੋ ਦੇਖਦੇ ਹਾਂ ਜੱਜਸ ਨੂੰ ਕਿਹਦੀ ਆਵਾਜ਼ ਜ਼ਿਆਦਾ ਪਸੰਦ ਆਉਂਦੀ ਹੈ ਚੰਨ ਕਿੱਥਾਂ ਗੁਜ਼ਾਰੀ ਆਈ ਰਾਤ ਵੇ ਮੈਂਡਾ ਜੀ ਦਲੀਲਾਂ ਤੇ ਬਾਤ ਵੇ ਹੋ ਚੰਨ ਕਿੱਥਾਂ ਗੁਜ਼ਾਰੀ ਕਿੱਥਾਂ ਗੁਜ਼ਾਰੀ ਆਈ ਰਾਤ ਵੇ ਮੈਂਡਾ ਜੀ ਦਲੀਲਾਂ ਦੇ ਬਾਤ ਵੇ ਹੋ ਚੰਨ ਕਿੱਥਾਂ ਗੁਜ਼ਾਰੀ ਆਈ ਚੰਨ ਕਿੱਥਾਂ ਗੁਜ਼ਾਰੀ ਆਈ ਰਾਤ ਵੇ ਮੈਂਡਾ ਜੀ ਦਲੀਲਾਂ ਦੇ ਬਾਤ ਵੇ ਹੋ ਚੰਨ ਕਿੱਥਾਂ ਗੁਜ਼ਾਰੀ ਆਈ ਥੈਂਕ ਯੂ ਸੁਖਵੀਰ ਤੁਸੀਂ ਸੁਣਾਓ ਚੰਨ ਕਿੱਥਾਂ ਗੁਜ਼ਾਰੇ ਆਈ ਰਾਤ ਵੇ ਮੈਂਡਾ ਜੀ ਦਲੀਲਾਂ ਦੇ ਬਾਤ ਵੇ ਉਹ ਚੰਨ ਕਿੱਥਾਂ ਗੁਜ਼ਾਰੇ ਆਈ ਰਾਤ ਵੇ ਮੈਂਡਾ ਜੀ ਦਲੀਲਾਂ ਦੇ ਬਾਤ ਵੇ ਉਹ ਚੰਨ ਕਿੱਥਾਂ ਗੁਜ਼ਾਰੇ ਆਈ ਮੈਂ ਆਪਣੀ ਪਰਫੋਰਮੈਂਸ ਨੂੰ ਲੈ ਕੇ ਬਹੁਤ ਕੌਨਫੀਡੈਂਟ ਸੀ ਬਟ ਥੋੜ੍ਹੀ ਨਰਵਸ ਵੀ ਸੀ ਬਟ ਵਧੀਆ ਹੋ ਗਿਆ ਜੱਜਿਸ ਨੇ ਅੱਛਾ ਰਿਸਪੋਂਸ ਦਿੱਤਾ ਉਹਨਾਂ ਦੇ ਇੰਪ੍ਰੈਸ਼ਨਸ ਤੋਂ ਤਾਂ ਠੀਕ ਹੀ ਲੱਗਦਾ ਹੈ ਬਾਕੀ ਪਰਫੋਰਮੈਂਸ ਅੱਛੀ ਸੀ ਦੇਖਦੇ ਹਾਂ ਕੀ ਬਣਦਾ ਨੈਕਸਟ ਪੇਅਰ ਆਵਾਜ਼ ਅਲੀ ਦੀ ਜੋ ਵੋਇਸ ਕੁਆਲਿਟੀ ਆ ਮੇਰੇ ਤੋਂ ਬਹੁਤ ਅੱਛੀ ਹੈ ਸੋ ਅਸੀਂ ਇੱਕ ਸੌਂਗ ਦੋਨਾਂ ਜਾਣਿਆਂ ਨੇ ਗਾਉਣਾ ਆਪਣੇ ਕੌਨਫੀਡੈਂਸ ਨਾਲ ਉਹਨੂੰ ਪੂਰੀ ਟੱਕਰ ਦੇਣ ਦੀ ਕੋਸ਼ਿਸ਼ ਕਰਾਂਗਾ ਉਹਨੇ ਵੀ ਤਿਆਰੀ ਕੀਤੀ ਹੈ ਖੈਰ ਮੈਂ ਵੀ ਆਪਣੀ ਤਿਆਰੀ ਕੀਤੀ ਹੈ ਅਤੇ ਮੈਨੂੰ ਲੱਗਦਾ ਕਿ ਮੈਂ ਹੀ ਸਿਲੈਕਟ ਹੋਊਂਗਾ ਸਤਿ ਸ਼੍ਰੀ ਅਕਾਲ ਸਰ ਸਤਿ ਸ਼੍ਰੀ ਅਕਾਲ ਸਰ ਮੇਰਾ ਨਾਮ ਸੁਨੀਲ ਗਿੱਲ ਹੈ ਮੇਰਾ ਨਾਮ ਅਵਾਦਲੀ ਹੈ ਜੀ ਠੀਕ ਹੈ ਜੀ ਯਾਦਾਂ ਵੱਡ ਵੱਡ ਖਾਂਦੀਆਂ ਪੀੜਾਂ ਚੱਲੀਆਂ ਨਹੀਂ ਜਾਂਦੀਆਂ ਯਾਦਾਂ ਵੱਡ ਵੱਡ ਖਾਂਦੀਆਂ ਪੀੜਾਂ ਚੱਲੀਆਂ ਨਹੀਂ ਜਾਂਦੀਆਂ ਸਾਡੀ ਜਾਂਦੀ ਰੋਈ ਮੌਲਾ ਵੇ ਦੇ ਦਰਦਾਂ ਦਾ ਦਾਰੂ ਕੋਈ ਰੱਬਾ ਵੇ ਦੇ ਦਰਦਾਂ ਦਾ ਦਾਰੂ ਕੋਈ ਹਾਂਜੀ ਤੁਸੀਂ ਪੀੜਾਂ ਝੱਲੀਆਂ ਨਹੀਂ ਜਾਂਦੀਆਂ ਯਾਦਾਂ ਵੱਡ ਵੱਡ ਖਾਂਦੀਆਂ ਪੀੜਾਂ ਝੱਲੀਆਂ ਨਹੀਂ ਜਾਂਦੀਆਂ ਯਾਦਾਂ ਵੱਡ ਵੱਡ ਖਾਂਦੀਆਂ ਭੈਣ ਸੀਨੇ ਵਿੱਚ ਚੀਸਾਂ ਅਸੀਂ ਵੱਟੀ ਇੱਕ ਸੀਸਾਂ ਅੱਖ ਸਾਡੀ ਜਾਂਦੀ ਰੋਈ ਮੌਲਾ ਵੇ ਦੇ ਦਰਦਾਂ ਦਾ ਦਾਰੂ ਕੋਈ ਦਰਦਾਂ ਦਾ ਦਾਰੂ ਕੋਈ ਥੈਂਕ ਯੂ ਸਰ ਥੈਂਕ ਯੂ ਸਰ ਥੈਂਕ ਯੂ ਥੈਂਕ ਯੂ ਦੋਨੋਂ ਕੰਟੈਸਟੈਂਟ ਦੀ ਪਰਫੋਰਮੈਂਸ ਬਹੁਤ ਵਧੀਆ ਸੀ ਬਾਕੀ ਮੈਨੂੰ ਦੂਸਰੇ ਦੀ ਪਰਫੋਰਮੈਂਸ ਜ਼ਿਆਦਾ ਵਧੀਆ ਲੱਗੀ ਹੈ ਵਧੀਆ ਗਾਇਆ ਗਿਆ ਅਤੇ ਜੱਜਸ ਨੇ ਬਹੁਤ ਇੰਪ੍ਰੈਸ ਸੀਗੇ ਜੱਜਸ ਮੈਂ ਵੀ ਬਹੁਤ ਅੱਛਾ ਗਾਇਆ ਸੋ ਮੈਨੂੰ ਵੀ ਪੂਰਾ ਯਕੀਨ ਹੈ ਕਿ ਮੈਂ ਸਿਲੈਕਟ ਹੋ ਜਾਵਾਂ ਨੈਕਸਟ ਪੇਅਰ ਇਸ ਰਾਊਂਡ ਵਿੱਚ ਦੋ ਕੰਟੈਸਟੈਂਟਸ ਨੇ ਉਹਨੂੰ ਇਕੱਠੇ ਗਾਉਣਾ ਪੈਣਾ ਆ ਥੋੜ੍ਹੀ ਨਰਵਸਨੈਸ ਵੀ ਹੈ ਕਿਉਂਕਿ ਅੱਗੇ ਕੰਪੀਟੀਸ਼ਨ ਬਹੁਤ ਜ਼ਿਆਦਾ ਟਫ ਹੈ ਆਪਣੇ ਨਾਲ ਮੁਕਾਬਲਾ ਕਰ ਰਹੇ ਇਨਸਾਨ ਨੂੰ ਕਦੀ ਵੀ ਘੱਟ ਨਹੀਂ ਸਮਝਣਾ ਚਾਹੀਦਾ ਇਹ ਕਹਿਣਾ ਮੁਸ਼ਕਿਲ ਹੈ ਕਿ ਸਾਡੇ ਦੋਨਾਂ ਵਿੱਚੋਂ ਕੌਣ ਸਿਲੈਕਟ ਹੋਊਗਾ ਹਾਈ ਰੱਬਾ ਵੇ ਸਾਨੂੰ ਤੁਰਨਾ ਪਿਆ ਸਰ ਮੇਰਾ ਨਾਮ ਰਿਸ਼ੂ ਚੋਪੜਾ ਹੈ ਸਰ ਮੈਂ ਇਲਾਹੀ ਸਹਿਲ ਮੈਂ ਤੈਨੂੰ ਸਮਝ ਨਜ਼ਰ ਬਜੋ ਲੱਗੇ ਦਾ ਜੀ ਤੂੰ ਕੀ ਜਾ
वेरी गुड रिशु, वेरी गुड, बहुत अच्छा गाया इलाही। हुण तुसी मैं तैनू समझा की ना तेरे बाजो लग ਮੈਨੂੰ ਆਪਣੀ ਪਰਫੋਰਮੈਂਸ ਤੋਂ ਸੈਟੀਸਫੈਕਸ਼ਨ ਨਹੀਂ ਹੈ ਕਿਉਂਕਿ ਮੈਂ ਜਿਸ ਤਰ੍ਹਾਂ ਗਾਉਂਦੀ ਹਾਂ ਉੱਦਾਂ ਨਹੀਂ ਗਾਇਆ। ਮੈਂ ਪ੍ਰੇ ਕਰਦੀ ਹਾਂ ਸਾਈ ਜੀ ਤੋਂ ਕਿ ਅਸੀਂ ਦੋਨੇ ਹੀ ਸਿਲੈਕਟ ਹੋ ਜਾਈਏ ਔਰ ਅੱਗੇ ਜਾਈਏ ਇਕੱਠੇ ਇਕੱਠੇ, ਜਿੱਦਾਂ ਹੁਣ ਇਕੱਠੇ ਅੱਗੇ ਵੀ ਉੱਦਾਂ ਹੀ ਇਕੱਠੇ ਰਹੀਏ। ਕੁੜੀਆਂ ਵੀ ਇਹੀ ਸੋਚਦੀਆਂ ਅਤੇ ਮੁੰਡੇ ਵੀ ਇਹੀ ਸਮਝਣ ਕਿ ਕੋਈ ਨਹੀਂ ਗਾ ਸਕਦਾ ਸਾਡੇ ਨਾਲ ਦਾ। ਸੀਜ਼ਨ 5 ਦਾ ਇਹ ਮੁਕਾਬਲਾ ਸੱਜਣੋ ਕਮਾਲ ਦਾ, ਸੱਜਣੋ ਕਮਾਲ ਦਾ, ਅਤੇ ਇਸ ਕਮਾਲ ਅਤੇ ਬੇਮਿਸਾਲ ਸੁਰਤਾਲ ਦੇ ਮਹਾਂ ਮੁਕਾਬਲੇ ਦਾ ਦੌਰ ਇਸੇ ਤਰ੍ਹਾਂ ਚੱਲਦਾ ਰਹੇਗਾ ਜੀ। ਵੇਲਾ ਹੋ ਗਿਆ ਬ੍ਰੇਕ ਦਾ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਨੀ ਜਾਣੋ ਖੇੜਿਆਂ ਦੇ ਨਾਂ ਵੇ, ਮੈਂ ਨੀ ਜਾਣੋ ਖੇੜਿਆਂ ਦੇ ਨਾਂ, ਦਿਲ ਮੁਣਦਾ ਲੱਖ ਸਮਝ ਓ ਦਿਲ ਗਲ ਵੇਖਦਾ ਰਵਾਂ, ਵੇਖਦਾ ਕਿੰਨਾ ਹੋਣਾ ਤੈਨੂੰ ਰੱਬ ਨੇ ਬਣਾਇਆ। ਬ੍ਰੇਕ ਤੋਂ ਬਾਅਦ ਬੇਲੀਓ ਇੱਕ ਵਾਰ ਫਿਰ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਇਹ ਹੈ ਸੁਰਾਂ ਦੀ ਜੰਝ, ਨਾਮ ਹੈ ਇਹਦਾ PTC ਪੰਜਾਬੀ ਪ੍ਰੈਜੈਂਟਸ ਰੋਇਲ ਸਟੈਗ ਵੌਇਸ ਆਫ ਪੰਜਾਬ ਸੀਜ਼ਨ 5। ਸਾਡੇ ਸ਼ੋਅ ਦੇ ਕੋ ਪ੍ਰੈਜੈਂਟਰ ਨੇ ਵੈਸਲਿਨ, ਅਸੋਸੀਏਟ ਸਪੋਂਸਰ ESS ਗਲੋਬਲ, ਟੈਲੀਕਾਮ ਪਾਰਟਨਰ ਆਈਡੀਆ, ਵਾਰਡਰੋਬ ਪਾਰਟਨਰ ਪੈਂਟਾਲੂਨਸ। ਸਾਹਿਲ, ਤੂੰ ਇੱਕ ਗੱਲ ਸੋਚੀ ਆ? ਕਿਹੜੀ ਗੱਲ ਵੀਰੇ? ਕਿ ਜੇ ਤੂੰ ਵੀ ਇਹਨਾਂ ਪਾਰਟੀਸਪੈਂਟਸ ਦੇ ਵਾਂਗੂ ਇੱਕ ਪਾਰਟੀਸਪੈਂਟ ਹੁੰਦਾ, ਅੱਛਾ, ਤੇ ਹਜ਼ਾਰਾਂ ਲੱਖਾਂ ਦੇ ਠਾਠਾਂ ਮਾਰਦੇ ਹੋਏ ਸਮੁੰਦਰ ਨੂੰ ਪਾਰ ਕਰਦਿਆਂ ਹੋਇਆ ਮੈਗਾ ਆਡੀਸ਼ਨ ਦੇ ਦੂਜੇ ਰਾਊਂਡ ਤੱਕ ਪਹੁੰਚਦਾ, ਅੱਛਾ, ਤਾਂ ਤੇਰੀਆਂ ਅੱਖਾਂ ਵਿੱਚ ਕੀ ਸੁਪਨਾ ਹੁੰਦਾ? ਮੰਨ ਗਏ ਗੁਰਜੀਤ ਸ਼ਾਹ, ਤੇਰੀ ਇਮੈਜੀਨੇਸ਼ਨ ਨੂੰ ਬਿਲਕੁਲ ਸਹੀ ਗੱਲ ਕੀਤੀ। ਦੇਖ ਯਾਰ ਗੁਰਜੀਤ, ਜਿੰਨੇ ਵੀ ਮੁੰਡੇ ਕੁੜੀਆਂ ਕਾਮਯਾਬ ਹੋ ਕੇ ਮੈਗਾ ਆਡੀਸ਼ਨ ਦੇ ਦੂਜੇ ਰਾਊਂਡ ਵਿੱਚ ਪਹੁੰਚ ਨੇ, ਉਹਨਾਂ ਦੀਆਂ ਅੱਖਾਂ ਵਿੱਚ ਇੱਕ ਹੀ ਸੁਪਨਾ ਹੈ, ਉਹ ਹੈ ਰੰਗ ਬਿਰੰਗੀਆਂ ਰੋਸ਼ਨੀਆਂ, ਚਮਚਮਾਉਂਦਾ ਹੋਇਆ ਮਹਾਮੰਚ, ਤੇ ਦਿੱਲੀ ਵਿੱਚ ਸਜੇ ਮਹਾਮੰਚ ਉੱਪਰ ਇਹਨਾਂ ਦੀ ਜਿੱਤ। ਕਿਆ ਬਾਤ ਹੈ ਮਿੱਤਰਾ, ਸਹੀ ਕਹਿ ਰਿਹਾ ਤੂੰ। ਚੱਲ ਫਿਰ ਅੰਦਰ ਚੱਲ ਕੇ ਦੇਖੀਏ ਆਪਣੇ ਨੈਣਾਂ ਦੇ ਇਸ ਖਾਬ ਨੂੰ ਪੂਰਾ ਕਰਨ ਲਈ ਕਿੰਨਾ ਕੁ ਜ਼ੋਰ ਲਾ ਰਹੀਆਂ ਨੇ ਸੁਰਾਂ ਦੀਆਂ ਇਹ ਜੋੜੀਆਂ। ਆ ਜਾਓ ਜੀ ਫਿਰ। ਹਾਂਜੀ, ਨੈਕਸਟ ਪੇਅਰ ਸਨੀ ਐਂਡ ਮਨੀ, ਆ ਜਾਓ ਜੀ ਦੋਨੇ। ਪ੍ਰੋਗਰਾਮ ਬਹੁਤ ਟਫ ਚੱਲ ਰਿਹਾ ਹੈ, ਮਿਹਨਤ ਤਾਂ ਸਾਰਿਆਂ ਨੇ ਕੀਤੀ ਹੈ ਪਰ ਮੈਨੂੰ ਆਪਣੇ ਆਪ 'ਤੇ ਪੂਰੀ ਉਮੀਦ ਹੈ ਯਾਰ ਯਾਰ ਤੇ, ਔਰ ਅੱਜ ਮੈਂ ਐਸੀ ਪਰਫੋਰਮੈਂਸ ਦੇਵਾਂਗਾ ਕਿ ਸਟੇਜ ਫਾੜ ਦੇਵਾਂਗਾ। ਉਹਦੀ ਗੇਕੀ ਉਹਦੇ ਨਾਲ, ਮੇਰੀ ਗੇਕੀ ਮੇਰੇ ਨਾਲ ਆ, ਮੈਨੂੰ ਆਪਣੀ ਗੇਕੀ ਦੇ ਮਾਣ ਹੈ, ਮੈਂ ਜਿੱਤੂੰਗਾ। ਯਾਰ ਬਹਿ ਗਿਆ ਨੈਣਾ ਦੇ ਬੂਹੇ ਆ ਕੇ, ਓ ਯਾਰ ਬਹਿ ਗਿਆ, ਯਾਰ ਬਹਿ ਗਿਆ ਨੈਣਾ ਦੇ ਬੂਹੇ ਆ ਕੇ, ਖੁਦਾ ਦੀ ਗੱਲ ਕੀ ਕਰੀਏ, ਯਾਰ ਬਹਿ ਗਿਆ ਨੈਣਾ ਦੇ ਬੂਹੇ ਆ ਕੇ, ਓ ਯਾਰ ਬਹਿ ਗਿਆ, ਯਾਰ ਬਹਿ ਗਿਆ ਨੈਣਾ ਦੇ ਬੂਹੇ ਆ ਕੇ, ਖੁਦਾ ਦੀ ਗੱਲ ਕੀ ਕਰੀਏ, ਯਾਰ ਬਹਿ ਗਿਆ ਨੈਣਾ ਦੇ ਬੂਹੇ ਆ ਕੇ, ਯਾਰ ਬਹਿ ਗਿਆ ਨੈਣਾ ਦੇ ਬੂਹੇ ਆ ਕੇ, ਯਾਰ ਬਹਿ ਗਿਆ ਨੈਣਾ ਦੇ ਬੂਹੇ ਆ ਕੇ, ਖੁਦਾ ਦੀ ਗੱਲ ਕੀ ਕਰੀਏ, ਸਾਨੂੰ ਲੁੱਟ ਲਿਆ ਉਹ, ਸਾਨੂੰ ਲੁੱਟ ਲਿਆ, ਸਾਨੂੰ ਲੁੱਟ ਲਿਆ, ਨਜ਼ਰਾਂ ਮਿਲਾ ਕੇ ਮਿਲਾ ਕੇ, ਸਾਨੂੰ ਲੁੱਟ ਲਿਆ, ਨਜ਼ਰਾਂ ਮਿਲਾ ਕੇ, ਖੁਦਾ ਦੀ ਗੱਲ ਕੀ ਕਰੀਏ, ਯਾਰ ਬਹਿ ਗਿਆ ਨੈਣਾ ਦੇ ਬੂਹੇ ਆ ਕੇ, ਓ ਯਾਰ ਬਹਿ ਗਿਆ, ਓ ਯਾਰ ਬਹਿ ਗਿਆ, ਓ ਯਾਰ ਬਹਿ ਗਿਆ। ਵੈਰੀ ਗੁੱਡ ਮਨੀ, ਬਹੁਤ ਸੋਹਣਾ ਗਾਇਆ, ਥੈਂਕ ਯੂ ਸਰ। ਸਨੀ ਜੀ, ਹੁਣ ਤੁਹਾਡੀ ਵਾਰੀ। ਯਾਰ ਬਹਿ ਗਿਆ ਨੈਣਾ ਦੇ ਬੂਹੇ ਆ ਕੇ, ਓ ਯਾਰ ਬਹਿ ਗਿਆ, ਯਾਰ ਬਹਿ ਗਿਆ ਨੈਣਾ ਦੇ ਬੂਹੇ ਆ ਕੇ, ਖੁਦਾ ਦੀ ਗੱਲ ਕੀ ਕਰੀਏ, ਯਾਰ ਬਹਿ ਗਿਆ ਨੈਣਾ ਦੇ ਬੂਹੇ ਆ ਕੇ, ਯਾਰ ਬਹਿ ਗਿਆ ਨੈਣਾ ਦੇ ਬੂਹੇ ਆ ਕੇ, ਬਹਿ ਗਿਆ ਨੈਣਾ ਦੇ ਬੂਹੇ ਆ ਕੇ, ਖੁਦਾ ਦੀ ਗੱਲ ਕੀ ਕਰੀਏ, ਸਾਨੂੰ ਲੁੱਟ ਲਿਆ ਉਹ, ਸਾਨੂੰ ਲੁੱਟ ਲਿਆ, ਸਾਨੂੰ ਲੁੱਟ ਲਿਆ, ਨਜ਼ਰਾਂ ਮਿਲਾ ਕੇ ਖੁਦਾ ਦੀ ਗੱਲ ਕੀ ਕਰੀਏ, ਸਾਨੂੰ ਲੁੱਟ ਲਿਆ
नजरा मिला के। थैंक यू। थैंक यू सर। असी बाहर बैठे परफॉर्मेंस देख रहे सी, बहुत वधिया लगी है, दोनों ने अपनी कोशिश पूरी की है, बाकी अगे जजिस दे हाथ अगे की रिजल्ट देंगे। दोवां भाइयों ने सब बहुत वधिया गाया है, सानू लगता है कि असी दोनों अगे जावांगे। आशीष एंड साधु प्लीज भेजो जी इन्हां नूं। मेरे नाल एक कंटेस्टेंट है जिहदे नाल मेरी जोड़ी बनी है। इस बारी जजिस ने बड़ा मुश्किल टास्क दिता है, टेंशन भी हुई है क्योंकि साढ़े दोनों जो जिहड़ा अच्छा गाएगा कोई अगे जाएगा। साधु राम भाजी भी बहुत वधिया गाँवे है, बाकी मैं भी अपनी कोशिश पूरी करांगा तो जजिस नूं इंप्रेस करने की कोशिश करके दिल्ली की टिकट लिया की कोशिश करांगा। किन्ना सोना तेनू रब ने बनाया, किन्ना सोना तेनू रब ने बनाया, दिल करे बेकदा रवां, किन्ना सोना तेनू रब ने बनाया। हाँ जी तुसी। ओ किन्ना सोना तेनू, ओ किन्ना सोना तेनू रब ने बनाया, किन्ना सोना तेनू रब ने बनाया, दिल करे वेख दौरवा, किन्ना सोना तेनू रब ने बनाया, दिल करे वेख दौरवा, दिल मुड़दा नी लख समझाया, इदां लग रहा सी मैनू अंदर कि मैं लाइव स्टेज पर परफॉर्म कर रहा, और बड़ा अच्छा लगा मैनू, जजस ने मैनू चक लिया, इन्ना प्यार दिता। मैं कोशिश करांगा कि दिल्ली जेकर मैनू टिकट मिलती है तो मैं उत्थे जाके चंगा परफॉर्म करा तो जजिस का दिल होर जीत सकां। नेक्स्ट पेयर भेजो जी, गुरप्रीत एंड सुखजिंदर। कंपटीशन बहुत ज्यादा टफ है, मेरे नाल एक मेरा पार्टनर नेक्स्ट राउंड विच मेरे नाल जा रहा है। कोठे ते किल माया। गुरप्रीत की कमजोरी कोई भी नहीं है, वो अच्छा गाता है, सुरीला गाता है। दोनों तो सर तो बहुत बढ़िया गा होवे, और सुखजिंदर भी सिलेक्ट होवे मैं भी सिलेक्ट होवां। मुका ले आए मेरा सोना माही, आ जा हो हो हो। थैंक यू सर। ਵਧੀਆ ਆਪਣੇ ਵੱਲੋਂ ਜਿੰਨਾ ਵੀ ਪਰਫੋਰਮ ਕਰ ਸਕਦੇ ਸੀ ਆਪਾਂ ਕੀਤਾ। ਸਾਨੂੰ ਆਸ ਹੈ ਪ੍ਰਮਾਤਮਾ 'ਤੇ ਕਿ ਜ਼ਰੂਰ ਸਾਨੂੰ ਦਿੱਲੀ ਟਿਕਟ ਮਿਲੇਗੀ। ਹਾਂਜੀ ਨੈਕਸਟ ਪੀਅਰ ਨੂੰ ਬੁਲਾਓ ਜੀ। ਜਜਿਸ ਨੇ ਮੈਨੂੰ ਸਾਨੂੰ ਟਾਸਕ ਦਿੱਤਾ ਦੋਵਾਂ ਜਣਿਆਂ ਨੂੰ ਇਕੱਠੇ ਹੋ ਕੇ ਗਾਉਣ ਦਾ, ਇੱਕੋ ਹੀ ਤਰੀਕੇ ਦੇ ਸੰਗੀਤ ਨੂੰ ਦੋਨੇ ਹੀ ਆਪਣੇ ਆਪਣੇ ਫਲੇਵਰ ਦੇ ਨਾਲ ਗਾਵਾਂਗੇ। ਕਿੰਨਾ ਦਿਲ ਵਿੱਚ ਪਿਆਰ ਤੇਰੇ ਲਈ ਬੋਲ ਨਹੀਂ ਸਕਦਾ,
मेरे ते मेरे पार्टनर दे विच बहुत वधिया साडा कोऑर्डिनेशन है। काफी कोशिश कर रहे हैं कि साडी परफॉर्मेंस जजस नु बहुत पसंद आवे। शीतल सिंह जी, शाहकोट तो जी। शीतल सिंह जी, जी मैं मोहन हसन चंडीगढ़ तो। ठीक है, सुनाओ। ना माए ना भेज मुझे, मैं नहीं जाना परदेस। जिस राजे संग सांस जुड़ी वो रांझा है इस देश में, मैं नहीं जाना खेड़ियां देना वे, मैं नहीं जाना खेड़ियां देना, मैं नहीं जाना खेड़ियां देना वे। वेरी गुड शीतल, बहुत अच्छा। थैंक यू। ना माए ना भेज मुझे, मैं नहीं जाना परदेस। जिस राजे संग सांस जुड़ी वो रांझा है इस देश रे, मैं नहीं जाना खेड़ियां देना, मैं नहीं जाना खेड़ियां देना, ओ नहीं मैं जाना खेड़ियां देना। मोहन, वेरी गुड। थैंक यू सर, दोनों ने बहुत अच्छा गाया। थैंक यू, जीते रहो। थैंक यू। संगीत दी इस नगरी विच छिड़े हुए ने मुहब्बत दे गीत, किसे दे बोला विच दर्द झलकदा है ते किसे दे गीता विच हसदी प्रीत। बिल्कुल जी दोस्तों, हुण तक पहुंचे सुरीले मुंडे कुड़ियां दे दिलां विच भावे एक अजीब जिहा खौफ होवे कि फाइनल सिलेक्शन ते आके किते उन्हां दे सुर डगमगा ना जाण, पर फिर भी वह फुल कॉन्फिडेंस नाल अपने सुरां दा जादू जगा रहे ने। ना सुरीले सुरीलियां दा जादू इसे तरह बरकरार रहेगा जी, जागिया रहेगा। तुसीं किधरे न जायो, आपां मिलदे आं इक ब्रेक तो बाद। मैनूं चढ़िया रूप दा ज़हर, प्यार दी वीण सुना जावे, नी अज कोई जोगी आवे, नी अज कोई जोगी आवे। प्यासे ने प्यासे जिन्ना क ओरिजिनल है उहदे नेड़े तेड़े भी गाओ ना, बहुत अच्छा लगदा। ब्रेक तो बाद एक बार फिर तुहाड़ा बहुत बहुत स्वागत करते हैं जी सुरा दी जंज विच। नाम है जिसका पीटीसी पंजाबी प्रेजेंट्स रॉयल स्टैग वॉइस ऑफ पंजाब सीजन 5। तो साढ़े शो के को प्रेजेंटर जी वैसलीन, एसोसिएट स्पॉन्सर ने आई बॉल एंड स्मार्टफोन्स। हुण तक बहुत सारे पेयर्स यानी कि बहुत सारी जोड़ियां साढ़े जजी के सामने गीत गा चुके हैं, तो बहुत सारे पेयर्स हजे भी वेट कर रहे हैं अपनी वारी की। तो गल इदा जी कि टाइम जिन्ना मर्जी लग जाए पर साडे जजेस चंगी तरह परख करके चुन रहे ने कंटेस्टेंट्स नूं, ते उन्हां कंटेस्टेंट्स नूं भेजणगे इह दिल्ली विच सजाए गए महामंच उपर। ते किन्हां दे गीत नाल सजेगा दिल्ली दा महामंच, इह देखण वास्ते इक वार फिर आपां चलदे आं जी ऑडिशन हॉल दे अंदर। नेक्स्ट पेयर जी, सानू इक पल चैन ना आवे, सानू इक पल चैन ना आवे। थोड़ा डर भी लग रहा है क्योंकि कंपटीशन बहुत टफ है। अपा दोनों ने एको ही गाना गाना, सेम ही गाना। इश्क कमाया लोको, मैनू मिलिया सजावा प्यार दी। ये तो जजेस जानते ने कौन स्ट्रोंग है ते कौन नहीं, ये तो उन्होंने डिसाइडेड करना वा। बाकी देखते हैं की बनता है, बाकी सब परमात्मा दे हाथ वस, साडी मेहनत दे हाथ वस, जजेस दे हाथ वस। सजना तेरे बिना, ओ हो सजना तेरे बिना। सर मेरा नाम है अश्विनी। सर मेरा नाम है करण। तेरे बिना रोगी होए प्यासे ने, रोवा दे नवा तेरा ना,
अखा ने वेखिए तेरी राह तू होयो दूर वे लमिया जुदाया सहे अखा ने वेखिए तेरी राह तू होयो दूर वे। हाँ जी करण तुसी आओ। तेरे बिना रोगी होए प्यास ने तेरे बिना रोगी होए प्यास ने रोवा ते लावा तेरा ना ना मेरे सजन किथे जावा रोगी होए प्यासे ने प्यासे तेरे बिना रोगी होए प्यासे ने। करण अश्विनी एक गल कहनी चाहूंगा थोनू दोनों नू इनफैक्ट तुहाडे थ्रू मैं जेड़े होर तुहानू सुन रहे ने उन्हां वास्ते भी मैं कहनी चाहूँगा जिन्ना ओरिजिनल है उहदे नेड़े तेड़े भी गाओ ना बहुत अच्छा लगता। इस गाने च ना इंप्रोवाइज करन दा कोई स्कोप ही नहीं छड्या उन्होंने पहला कंपोजिशन ही ऐसी है ना तुसी कंपोजिशन ही गाई जाओ बड़े आराम नाल ओही बहुत वड्डी गल है। सलीम इन्हां नूं दो लाइनां सिर्फ उन्हां पार्ट गा के सिर्फ दो लाइनां शुरू दियां तेरे बिना रोगी होए प्यासे ने तेरे बिना रोगी होए प्यासे ने रोवा ते लवा तेरा ना मेरे सजन किथे जावा आवे ना किते मैनू चैन तेरे बिना मतलब चैन जिथे बोलिया वो चैनदारी नजर आनी चाहिए है शब्दों का भी कोई लिहाज हुंदा सुर दे नाल ज्यादा हरकतबाजी इरादेबाजी कहने की लोड़ नहीं है सुर च गा दे उन्ना ही बहुत है। ओके थैंक यू सर। उन्होंने बहुत अच्छा गाया उन्हों का भी अपना सुर से उन्होंने अपने सुर से टेक के मतलब जिदा कि बहुत वधिया गाया उन्होंने दोनों ने बहुत वधिया गाया। हाँ जी नैक्सट नूजम और सोनिया बहुत टफ टास्क है अपा दोवें ने गाना है मैनू थोड़ी जी टेंशन भी है क्योंकि ये टास्क बहुत ज़्यादा डिफिकल्ट दिता है जजेस ने जो भी चंगा गाएगा अगे जाएगा वो भी वधिया गाँदी है तो मेरी पूरी कोशिश है कि मैं भी वधिया गावा मैं प्रे करांगी अपने भगवान तो कि दोवें अगे जाइए हो मैनू चढ़िया रूप दाज़ हो मैनू चढ़िया रूप दाज़ प्यार दी बीन बजा जावे नी अज कोई जोगी आवे नी अज कोई जोगी आवे हो मैनू चढ़िया रूप दाज़ प्यार दी बीन बजा जावे ना नी अज कोई जोगी आवे जोगी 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 आवे जोगी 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 आवे। सोनिया जी तुझे सुनाओ। हो मैनू चढ़िया रूप दाज़े प्यार दी बीन सुना जावे नी अज कोई जोगी आवे जोगी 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 हाँ जोगी हाँ जोगी हाँ जोगी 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 हाँ जी जोगी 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 जोगी
अगली जोड़ी आजो जी, सिमरन सिंह ते अजय कुमार। मेरे ते मेरे कंपीटीटर दे विच जी मुकाबला बहुत सख्त है। जो भी अच्छा गाएगा तो वो दिल्ली के लिए सिलेक्ट हो जाएगा। इश्क देरा विच दुख जी, मैं भी पूरी मेहनत करके आया जी, ते मेनू लगता जी मैं सिलेक्ट होऊंगा जी। बाकी रब जी मालिक है, देखो किनू टिकट मिलदी है। दुनिया दा हासा जिहा बना के मेरे प्यार नू वमा वाले पिंजरे च पाके मेरे प्यार नू आख दिए हक गवाही देनी आई है छड केड़े प्यार दी दुहाई देन आई है छड केड़े प्यार दी दुहाई देन आई है नी छड केड़े प्यार दी दुहाई अजय जी इहदे तो वधिया गाउणा हुण ठीक है। ऑल द बेस्ट। दुनिया दा हासा जिहा बना के मेरे प्यार नू गमा वाले पाके मेरे प्यार नू आख दिए अख च गवाही देन आई छड केड़े प्यार दुखाई देन आई छड के प्यार प्यार दुखाई देनी आई नी छड केड़े प्यार दुखाई देनी आई। भाई साली गल हैगी है, देख सवेर तो शामा पै गया ने, पर जिहड़े साडे सुरीले कंटेस्टेंट्स हैगे आ ना तां इहनां दीआं अक्खां विचली चमक फिक्की पई आ ते ना ही इहनां दे गीतां वाली जिहड़ी दमक आ ओह फिक्की पई आ। आ बिल्कुल गुरजीत सिंह, गल पता की है यार, जिन्हां ने संगीत नाल सांझ पाई होवे ना, ना तां उहनां नूं भुख लगदी है ते ना ही उहनां नूं प्यास,
ਉਹਨਾਂ ਨੂੰ ਸੰਗੀਤ ਵਿੱਚ ਹੀ ਦੁਨੀਆਂ ਦੀ ਹਰ ਚੀਜ਼ ਨਜ਼ਰ ਆਉਂਦੀ ਹੈ ਤੇ ਭਲਾ ਉਹਨਾਂ ਦੀ ਚਮਕ ਦਮਕ ਕਿਵੇਂ ਫਿੱਕੀ ਪੈ ਜੂ ਯਾਰ ਕੀ ਬਾਤ ਹੈ ਕਿਆ ਤੂੰ ਬੜੀ ਫਿਲਾਸਫਰ ਵਾਲੀ ਗੱਲਾਂ ਕਰਨ ਲੱਗ ਪਿਆ ਹੈ ਦੇਖੀ ਕਿਤੇ ਪ੍ਰੋਫੈਸਰ ਨਾਲ ਲਾਉਣਾ ਪੈ ਜਾ ਕਿਤੇ ਫਲ ਮਿੱਤਰੋ ਗੱਲ ਇੱਦਾਂ ਇਹ ਤੋਂ ਪਹਿਲਾਂ ਕੋਈ ਯੂਨੀਵਰਸਿਟੀ ਵਾਲਿਆਂ ਨੂੰ ਸੁਣ ਲੈਣ ਤੇ ਚੱਕ ਕੇ ਲੈ ਜਾਣ ਆਪਾਂ ਲੈਂਦੇ ਜੇ ਇੱਥੇ ਇੱਕ ਨਿੱਕੀ ਜਿਹੀ ਬ੍ਰੇਕ ਬ੍ਰੇਕ ਤੋਂ ਬਾਅਦ ਬੇਲੀਓ ਇੱਕ ਵਾਰ ਫਿਰ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ ਸੁਰਤਾਲ ਦੇ ਇਸ ਮਹਾਂ ਸੰਗਰਾਮ ਵਿੱਚ ਨਾਮ ਹੈ ਜਿਸ ਦਾ ਪੀਟੀਸੀ ਪੰਜਾਬੀ ਪ੍ਰੈਜ਼ੈਂਟਸ ਰੋਇਲ ਸਟੈਗ ਵਾਇਸ ਆਫ ਪੰਜਾਬ ਸੀਜ਼ਨ 5 ਤੇ ਦੋਸਤੋ ਸਾਡੇ ਸ਼ੋਅ ਦੇ ਕੋ ਪ੍ਰੈਜ਼ੈਂਟਰ ਨੇ ਵੈਸਲਿਨ ਐਸੋਸੀਏਟ ਸਪਾਂਸਰਸ ESS ਗਲੋਬਲ ਤੇ ਨਾਲੇ ਨਾਲ ਆਈਬਾਲ ਐਂਡੀ ਸਮਾਰਟਫੋਨ ਸਾਡੇ ਸ਼ੋਅ ਦੇ ਟੈਲੀਕਾਮ ਪਾਰਟਨਰ ਨੇ ਆਈਡੀਆ ਵਾਟਰ ਪਾਰਟਨਰ ਪੈਂਟਾਲੂਨਸ ਤੇ ਦੋਸਤੋ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ ਕਿ ਜਿਸ ਵਕਤ ਦਾ ਅਸੀਂ ਬਹੁਤ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਜੀ ਉਹ ਟਾਈਮ ਬਹੁਤ ਜਲਦ ਆਉਣ ਵਾਲਾ ਜੀ ਠੀਕ ਹੈ ਨਾ ਮਾਈ ਡੀਅਰ ਫਰੈਂਡ ਓ ਬਿਲਕੁਲ ਮਾਈ ਡੀਅਰ ਹੋ ਗਿਆ ਹੁਣ ਸਭ ਕੁਝ ਕਲੀਅਰ ਕਿ ਇਹਨਾਂ ਸੁਰੀਲੇ ਸੁਰੀਲਿਆਂ ਦੇ ਵਿੱਚੋਂ ਕਿਹੜੇ ਸੁਪਰ ਸੁਰੀਲੇ ਪਹੁੰਚਣਗੇ ਹੁਣ ਦਿੱਲੀ ਵਿੱਚ ਤੇ ਲੜਨਗੇ ਦਿਲ ਖਿੱਚਵਾਂ ਮੁਕਾਬਲਾ ਬਿਲਕੁਲ ਜੀ ਤੇ ਦੋਸਤੋ ਇਸ ਦੇ ਲਈ ਆਪਾਂ ਚੱਲਦੇ ਜੀ ਆਡੀਸ਼ਨ ਹਾਲ ਦੇ ਅੰਦਰ ਨੈਕਸਟ ਪੇਅਰ ਭੇਜੋ ਜੀ ਪਲੀਜ਼ ਮੇਰੇ ਨਾਲ ਜੱਜਸ ਨੇ ਇੱਕ ਪਾਰਟਨਰ ਮੈਨੂੰ ਦਿੱਤਾ ਹੋਇਆ ਹੈ ਇੱਕ ਡਰ ਵੀ ਹੈ ਮਨ ਵਿੱਚ ਕਿਉਂਕਿ ਸਾਡਾ ਕੋਈ ਕੋਆਰਡੀਨੇਸ਼ਨ ਨਹੀਂ ਜਿਹਦੇ ਪਿੱਛੇ ਮਿੱਤਰਾਂ ਨੇ ਕੀਤੀ ਪਰਵਾਨਾ ਧੁੱਪ ਸ਼ਾਂਦੀ ਹੈ ਮੈਂ ਉਮੀਦ ਕਰਦਾ ਕਿ ਮੈਂ ਆਪਣੇ ਸੋਟੀ ਉੱਤੇ ਖਰਾ ਉਤਰਾਂ ਮੈਂ ਵੀ ਆਪਣੇ ਵੱਲੋਂ ਪੂਰੀ ਤਿਆਰੀ ਕਰਕੇ ਆਇਆ ਦੇਖਦੇ ਹਾਂ ਕਿ ਕੀ ਬਣਦਾ ਹੈ ਸਤਿ ਸ਼੍ਰੀ ਅਕਾਲ ਜੀ ਬੈਨਟ ਦੁਸਾਂਸ ਬੈਨਟ ਹਾਂਜੀ ਮੇਰੀ ਜ਼ਿੰਦਗੀ ਤੇਰਾ ਪਿਆਰ ਮੇਰੀ ਜ਼ਿੰਦਗੀ ਤੇਰਾ ਪਿਆਰ ਤੂੰ ਕਰੀਬ ਮੇਰੇ ਦਿਲ ਦੇ ਹੈ ਨਸੀਬ ਮੇਰੇ ਦਿਲ ਦੇ ਤੂੰ ਕਰੀਬ ਮੇਰੇ ਦਿਲ ਦੇ ਸੋਹਣਿਆ ਤੇਰਾ ਪਿਆਰ ਮੇਰੀ ਜ਼ਿੰਦਗੀ ਤੇਰਾ ਪਿਆਰ ਮੇਰੀ ਜ਼ਿੰਦਗੀ ਤੇਰਾ ਪਿਆਰ ਮੇਰੀ ਜ਼ਿੰਦਗੀ ਤੇਰਾ ਹਾਂਜੀ ਰਜਿੰਦਰ ਹਾਂਜੀ ਸਰ ਤੁਸੀਂ ਤਿਆਰ ਹੋ ਹੁਣ ਬਿਲਕੁਲ ਜੀ ਚਲੋ ਠੀਕ ਹੈ ਸ਼ਾਬਾਸ਼ ਗੁੱਡ ਲੱਕ ਮੇਰੀ ਜ਼ਿੰਦਗੀ ਤੇਰਾ ਪਿਆਰ ਮੇਰੀ ਜ਼ਿੰਦਗੀ ਤੇਰਾ ਪਿਆਰ ਮੇਰੀ ਜ਼ਿੰਦਗੀ ਤੇਰਾ ਪਿਆਰ ਕਰੀਬ ਮੇਰੇ ਦਿਲ ਦੇ ਇਹ ਨਸੀਬ ਮੇਰੇ ਦਿਲ ਦੇ ਤੂੰ ਕਰੀਬ ਮੇਰੇ ਦਿਲ ਦੇ ਇਹ ਨਸੀਬ ਮੇਰੇ ਦਿਲ ਦੇ ਸੋਹਣੀਏ ਤੇਰਾ ਪਿਆਰ ਮੇਰੀ ਜ਼ਿੰਦਗੀ ਥੈਂਕ ਯੂ ਜੀ ਥੈਂਕ ਯੂ ਥੈਂਕ ਯੂ ਥੋੜ੍ਹਾ ਨਰਵਸ ਇਸ ਲਈ ਹੋਇਆ ਕਿਉਂਕਿ ਇੱਕ ਤਾਂ ਬੀਟ ਦੇ ਨਾਲ ਥੋੜ੍ਹੀ ਪ੍ਰੈਕਟਿਸ ਘੱਟ ਸੀ ਸੋ ਡਰ ਵੀ ਲੱਗ ਰਿਹਾ ਸੀ ਤੋਂ ਮੇਨ ਪ੍ਰੋਬਲਮ ਇਹ ਪੈ ਗਈ ਕਿ ਮੇਰੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ ਨੈਕਸਟ ਪੇਅਰ ਦੀਪਤੀ ਐਂਡ ਬੌਬੀ ਸਾਡੇ ਜੱਜਸ ਨੇ ਸਾਨੂੰ ਬਹੁਤ ਹੀ ਡਿਫੀਕਲਟ ਟਾਸਕ ਦਿੱਤਾ ਹੈ ਮੇਰੇ ਨਾਲ ਬੌਬੀ ਮੇਰਾ ਪੈਰ ਹੈ ਵੈਸੇ ਦੀਪਤੀ ਬਹੁਤ ਹੀ ਅੱਛਾ ਸੌਂਗ ਪਰਫੋਰਮ ਕਰ ਰਹੇ ਨੇ ਮੈਨੂੰ ਲੱਗਦਾ ਹੈ ਕਿ ਬੌਬੀ ਜ਼ਿਆਦਾ ਅੱਛਾ ਗਾਉਂਦੀ ਹੈ ਮੇਰੇ ਨਾਲੋਂ
ਸਾਡੀ ਇੱਥੇ ਬਹੁਤ ਅੱਛੀ ਫਰੈਂਡਸ਼ਿਪ ਹੋ ਗਈ ਆ ਔਰ ਮੈਂ ਚਾਹੁੰਦੀ ਹਾਂ ਦਿਲੋਂ ਕਿ ਅਸੀਂ ਦੋਵੇਂ ਜਣੇ ਅਗਲੇ ਰਾਊਂਡ 'ਚ ਜਾਈਏ ਤੈਨੂੰ ਪਿਆਰ ਕਰਾਂ ਦਿਨ ਰਾਤੀ ਤੈਨੂੰ ਯਾਦ ਕਰਾਂ ਸੋ ਰੱਬ ਦੀ ਇਹ ਗੱਲ ਪੱਕੀ ਸੱਜਣਾ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਇਹ ਜਦੋਂ ਗਾ ਰਹੀਆਂ ਸੀ ਮੇਰੀਆਂ ਅੱਖਾਂ ਭਰੀਆਂ ਹੋਈਆਂ ਸੀ ਕਿਉਂਕਿ ਇਹ ਜਿਹੜਾ ਗਾਣਾ ਇਹਨਾਂ ਨੇ ਗਾਇਆ ਕੁੜੀਆਂ ਨੇ ਉਹ ਗਾਣਾ ਕੋਈ ਸੌਖਾ ਨਹੀਂ ਹੈ ਸੁਣਨ ਨੂੰ ਇਵੇਂ ਲੱਗਦਾ ਕਿ ਗਾ ਲਾਂਗੇ ਕੋਈ ਨਹੀਂ ਸਿੰਪਲ ਹੀ ਆ ਕੰਪੋਜੀਸ਼ਨ ਪਰ ਜਦੋਂ ਬੰਦਾ ਟਰਾਈ ਕਰਦਾ ਨਾ ਸਾਲ ਲੱਗ ਜਾਂਦੇ ਨੇ ਐਸਾ ਗਾਣਾ ਇਹਨਾਂ ਦੋਨਾਂ ਨੇ ਗਾਇਆ ਕੁੜੀਆਂ ਨੇ ਜਿਉਂਦੀਆਂ ਰਹਿਣ ਮੇਰੀ ਉਮਰ ਵੀ ਤੁਹਾਨੂੰ ਲੱਗ ਇਹ ਉਹ ਧੀਆਂ ਨੇ ਜਿਹੜੀਆਂ ਆਪਣੇ ਪੇਰੈਂਟਸ ਨੂੰ ਮਾਣ ਮਹਿਸੂਸ ਕਰਾਉਂਦੇ ਜੀਓ ਪੁੱਤਰ ਜੀਓ ਸ਼ਾਬਾਸ਼ ਰਿਜ਼ਲਟ ਹੋਪ ਸੋ ਪੋਜ਼ਿਟਿਵ ਹੋਏਗਾ ਅਸੀਂ ਨੈਕਸਟ ਰਾਊਂਡ 'ਚ ਜ਼ਰੂਰ ਜਾਵਾਂਗੇ ਨੈਕਸਟ ਪੇਅਰ ਸਨੀ ਐਂਡ ਗੁਰਵਿੰਦਰ ਪਾਰਟਨਰਸ਼ਿਪ ਦੇ ਪੇਅਰ ਕਰਕੇ ਸਰ ਨੇ ਕਿਹਾ ਵੀ ਦੋਨਾਂ ਨੇ ਇੱਕੋ ਸੌਂਗ ਗਾਣਾ ਹੈ ਤਾਂ ਜੱਜਿਸ ਨੇ ਬਹੁਤ ਮੁਸ਼ਕਿਲ ਟਾਸਕ ਦਿੱਤਾ ਸਾਨੂੰ ਕਈ ਸਾਲਾਂ ਤੋਂ ਜਿਹਨੂੰ ਚਾਹੁੰਦਾ ਸੀ ਮੈਂ ਅਸੀਂ ਜਿਹੜਾ ਸੌਂਗ ਤਿਆਰ ਕੀਤਾ ਹੈ ਹੁਣ ਅਸੀਂ ਇੱਕ ਦੂਜੇ ਲਈ ਤਿਆਰ ਹਾਂ ਪਰਫੈਕਟ ਹਾਂ ਫੁੱਲ ਔਨ ਉਮੀਦ ਹੈ ਕਿ ਮੈਂ ਦਿੱਲੀ ਤੱਕ ਜਾਊਂਗਾ ਲੱਗੀ ਹੈ ਮੈਨੂੰ ਪਿੱਛੇ ਮੁੜ ਕੇ ਲੱਗਦਾ ਤਿਆਰੀ ਉਹਦੀ ਹਾਂ ਦੀ ਹੈ ਉਹ ਤੇਰੇ ਢਿੱਲੇ ਤੋਂ ਉਹ ਸੂਰਤ ਦੀਦੀ ਆਹਿਰ ਦੀ ਤੇਰੇ ਢਿੱਲੇ ਤੋਂ ਉਹ ਸੂਰਤ ਦੀਦੀ ਆਹਿਰ ਦੀ ਆਲੇ ਵੇਖ ਗੋਰਖਾ ਉੱਡਦੀ ਆ ਫੁਲਕਾਰੀ ਗੁਰਵਿੰਦਰ ਤੁਸੀਂ ਸੁਣਾਓ ਉਹ ਤੇਰੇ ਢਿੱਲੇ ਤੋਂ ਉਹ ਸੂਰਤ ਦੀਦੀ ਆਹਿਰ ਦੀ ਆਪਣੀ ਤਰਫੋਂ ਤਾਂ ਵਧੀਆ ਦਿੱਤੀ ਹੈ ਪਰਫੋਰਮੈਂਸ ਬਟ ਜੱਜ ਦੇ ਕਮੈਂਟ ਨਹੀਂ ਹੋਏ ਜੱਜ ਦੇ ਜਿੱਦਾਂ ਦਾ ਅਸੀਂ ਪਰਫੋਰਮ ਕਰਨਾ ਚਾਹੁੰਦੇ ਸੀ ਅਸੀਂ ਉਹਦਾ ਕਰ ਨਹੀਂ ਪਾਏ ਨੈਕਸਟ ਪੇਅਰ ਜਤਿੰਦਰ ਅਤੇ ਅਨਿਲ ਇਹ ਬੜਾ ਮੁਸ਼ਕਲ ਰਾਊਂਡ ਜੋ ਜੱਜਿਸ ਨੇ ਸਿਲੈਕਟ ਕੀਤਾ ਹੈ ਸਾਡੇ ਉੱਤੇ ਰਿਸਪੋਂਸੀਬਿਲਿਟੀ ਜਿਹੜੀ ਵੱਧ ਗਈ ਹੈ ਜੋ ਮੇਰੇ ਨਾਲ ਗਾ ਰਹੇ ਆ ਭਾਅ ਜੀ ਉਹਨਾਂ ਨਾਲ ਪਹਿਲੀ ਵਾਰ ਗਾਉਣ ਲੱਗਿਆ ਅਤੇ ਡਰ ਵੀ ਲੱਗ ਰਿਹਾ ਮੇਰੇ ਨਾਲ ਜਿਹੜਾ ਕੰਪੀਟੀਟਰ ਹੈ ਮੇਰੇ ਨਾਲ ਦਾ ਮੁੰਡਾ ਉਹਦਾ ਫੋਕ ਜਿਹੜਾ ਟੱਚ ਹੈ ਬਹੁਤ ਅੱਛਾ ਹੈ ਦੋਨਾਂ 'ਚ ਤਾਂ ਕੌਣ ਜਿੱਤੂਗਾ ਇਹ ਤਾਂ ਨਹੀਂ ਪਤਾ ਪਰ ਪਰਫੋਰਮੈਂਸ ਵਧੀਆ ਦੇਣੀ ਅਸੀਂ
अनिल और तुसी सुनाओ यारा वे यारा वे यारा वे यारा वे यारा वे अपने वालों मैं बेस्ट किया, अच्छा गाया, मैं पूरी कोशिश की है, पूरा जोर लाया ते गाना साडा बहुत वधिया सी ते जजेस नू मेरा तूंबा बहुत पसंद आया। ओहो ब्रे ठंड ठंड कीती वी ब्रे चंडीगढ़ शहर दे विच। ब्रे ठंड दा ठीक है पर मित्रो जेड़े अदर कंटेस्टेंट्स पहुंचे आ उहनां दा जोश इस ठंड विच हजे भी बरकरार आ। बिल्कुल यार देख जोश तां पूरा बरकरार है क्योंकि उहनां दी अखां दे विच इक सुपना हैगा वॉइस पंजाब सीजन 5 बनण दा। ਆਪਾਂ ਇੱਕ ਕੰਮ ਕਰਦੇ ਹਾਂ ਦੇਖ ਸੁਰਾਂ ਦਾ ਸਿਲਸਿਲਾ ਤਾਂ ਇਸੇ ਤਰ੍ਹਾਂ ਚੱਲਦਾ ਰਹਿਣਾ, ਆਪਾਂ ਇੱਕ ਚਾਹ ਨਾ ਪੀ ਆਈਏ। ਬਿਲਕੁਲ ਜੀ, ਇਹ ਤੋਂ ਪਹਿਲਾਂ ਸਾਡਾ ਜੋਸ਼ ਹੋ ਜਾਏ ਠੰਡਾ, ਅਸੀਂ ਚਾਹ ਪੀ ਕੇ ਆਉਣਾ, ਤੁਸੀਂ ਵੀ ਲਓ ਇੱਕ ਨਿੱਕੀ ਜਿਹੀ ਬ੍ਰੇਕ। ਮੈਂ ਇਸ਼ਕ ਕਮਾਇਆ ਲੋਕੋ ਮੈਨੂੰ ਮਿਲੀਆਂ ਸਜ਼ਾਵਾਂ ਪਿਆਰ ਦੀਆਂ ਭਾਵੇਂ ਚੰਗੀਆਂ ਕੇ ਮੰਦੀਆਂ। वेलकम बैक फ्रेंड्स, तुसी वेख रहे हो पीटीसी पंजाबी प्रेजेंट्स रॉयल स्टैग वॉइस ऑफ पंजाब सीजन 5। साडे शो दे को प्रेजेंटर ने वेस्टिन, साडे शो दे एसोसिएट स्पॉन्सर ने ESS ग्लोबल ते आईबॉल एंडी स्मार्टफोन ते टेलीकॉम पार्टनर ने जी आइडिया। ते दोस्तों तुसी देख रहे हो कि मैगा ऑडिशन का दूजा राउंड चल रहा है जी, इतने बहुत टफ कंपीटिशन होंदा जा रहा है, जिवें जिवें यह मुकाबला अगे वधदा जा रहा है, पर देखना यह है कि इन्हां दे विचों किहड़े ओ लकी मुंडे कुड़ियां होणगे जो जाणगे दिल्ली दे विच सजे होए महामंच उपर। तो इस लिए आप चलते जी ऑडिशन हॉल के अंदर ते देखते उन्होंने ऑडिशन। नैक्सट पेयर नेहा एंड अंजुशा। कॉम्पिटिशन तो बहुत ज्यादा है, जजे के सामने अपना बेस्ट देना है। साडा गाना सेम है बट हर किसी का अपना स्टाइल है। मैनूं अपने आप ते यकीन है कि मैं वधिया गा के जावांगी। जेकर मैं बेस्ट देवांगी तो बेस्ट गावांगी, जेकर बेस्ट गावांगी तो बेस्ट आवांगी। मैं इश्क कमाया लोगो मैनूं मिलियां सजावां प्यार, मैं इश्क कमाया लोगो मैनूं मिलियां सजावां प्यार दियां, मैं इश्क कमाया लोगो मैनूं मिलियां सजावां प्यार दियां, भावें चंगियां या मैं मंदियां, मैनू मिलियां सजावां प्यार दियां, मैं इश्क कमाया लोगो मैनू मिलियां सजावां प्यार दियां, भावें चंगियां या मैं मंदियां, भावें चंगियां या मैं मंदियां, दीवानी सोने यार दियां, मैं इश्क कमाया लोगो कमाया लोगों
ਮੈਨੂੰ ਮਿਲੀਆਂ ਸਜ਼ਾਵਾਂ ਪਿਆਰ ਦੀਆਂ ਮੈਂ ਇਸ਼ਕ ਕਮਾਇਆ ਲੋਕੋ ਮੈਨੂੰ ਮਿਲੀਆਂ ਸਜ਼ਾਵਾਂ ਪਿਆਰ ਦੀਆਂ ਮੈਂ ਇਸ਼ਕ ਕਮਾਇਆ ਲੋਕੋ ਮੈਨੂੰ ਮਿਲੀਆਂ ਸਜ਼ਾਵਾਂ ਪਿਆਰ ਦੀਆਂ ਭਾਵੇਂ ਚੰਗੀਆਂ ਕੇ ਮੰਦੀਆਂ ਭਾਵੇਂ ਚੰਗੀਆਂ ਕੇ ਮੰਦੀਆਂ ਦੀਵਾਨੀ ਸੋਹਣੇ ਯਾਰ ਦੀਆਂ ਠੀਕ ਹੈ ਥੈਂਕ ਯੂ ਥੈਂਕ ਯੂ ਸਰ ਥੈਂਕ ਯੂ ਸਟੇਜ ਤੋਂ ਗਾਉਣ ਤੋਂ ਪਹਿਲੇ ਅਸੀਂ ਬਹੁਤ ਜ਼ਿਆਦਾ ਐਕਸਾਈਟਡ ਸੀ ਸਾਡੀ ਪਰਫੋਰਮੈਂਸ ਵਾਸਤੇ ਮੈਂ ਅਤੇ ਮੇਰੀ ਪਾਰਟਨਰ ਸਾਡੇ ਦੋਨਾਂ ਦਾ ਪਰਫੋਰਮੈਂਸ ਬਹੁਤ ਵਧੀਆ ਸੀ ਔਰ ਅਸੀਂ ਦੋਵੇਂ ਹੀ ਸਿਲੈਕਟ ਹੋ ਕੇ ਜਾਵਾਂਗੇ ਬਿਲਕੁਲ ਦੋਵੇਂ ਹੀ ਸਿਲੈਕਟ ਹੋਵਾਂਗੇ ਬਿਲਕੁਲ ਦੋਵੇਂ ਸਿਲੈਕਟ ਹੋਵਾਂਗੇ ਮਿੱਤਰੋ ਇਹ ਨੇ ਜੀ ਉਹ ਸਾਰੇ ਕੰਟੈਸਟੈਂਟਸ ਜੋ ਆਪੋ ਆਪਣੀ ਗਾਇਕੀ ਦਾ ਜਲਵਾ ਮੈਗਾ ਆਡੀਸ਼ਨਸ ਦੇ ਸੈਕਿੰਡ ਰਾਊਂਡ ਵਿੱਚ ਦਿਖਾ ਚੁੱਕੇ ਨੇ ਤੇ ਇਹਨਾਂ ਦੇ ਵਿੱਚ ਚੁਣੇ ਜਾਣਗੇ ਕੁਝ ਸ਼ਹਿਜ਼ਾਦੇ ਸ਼ਹਿਜ਼ਾਦੀਆਂ ਜੋ ਜਾਣਗੇ ਦਿੱਲੀ ਵਿੱਚ ਸਜੋ ਹੋਏ ਮਹਾਮੰਚ ਉੱਪਰ ਤਾਂ ਦੇਖਦੇ ਆ ਫਿਰ ਕੀ ਹੋਣਗੇ ਇਹਨਾਂ ਦੇ ਰਿਜ਼ਲਟਸ ਰੈਡੀ ਹੋ ਆਪਣੇ ਰਿਜ਼ਲਟਸ ਜਾਣਨ ਵਾਸਤੇ ਜੀ ਤਾਂ ਲਓ ਜੀ ਫਿਰ ਚੱਲਦੇ ਆ ਅੰਦਰ ਤੇ ਦੇਖਦੇ ਆ ਇਹਨਾਂ ਦੇ ਰਿਜ਼ਲਟਸ ਆ ਜਾਓ ਲਓ ਜੀ ਉਹ ਟਾਈਮ ਆ ਗਿਆ ਹੁਣ ਜੋ ਸਾਡੇ ਲਈ ਸਭ ਤੋਂ ਔਖਾ ਹੁੰਦਾ ਹਮੇਸ਼ਾ ਹੀ ਮੈਂ ਤਾਂ ਯਾਰ ਹੁਣ ਜਾ ਰਿਹਾ ਨਹੀਂ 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 ਐਸੇ ਸਾਨੂੰ ਵਿੱਚ ਛੱਡ ਕੇ ਕਿਵੇਂ ਜਾ ਸਕਦੇ ਹੋ ਨਹੀਂ ਯਾਰ ਬੜਾ ਔਖਾ ਕੰਮ ਹੁੰਦਾ ਇਹ ਕੰਮ ਔਖਾ ਹੈ ਤੇ ਅਸੀਂ ਤਾਂ ਤੁਹਾਡੇ ਸਿਰ ਤੇ ਬੈਠੇ ਹਾਂ ਇੱਥੇ ਇਹ ਤਾਂ ਗੱਲ ਹੈ ਭਾਜੀ ਔਖੇ ਕੰਮ ਵਿੱਚ ਹੀ ਉਸਤਾਦ ਲੋਕਾਂ ਦੀ ਜ਼ਰੂਰਤ ਪੈਂਦੀ ਹੈ ਜੀ ਥੈਂਕ ਯੂ ਤੁਹਾਡੀ ਜ਼ਰੂਰਤ ਹੈ ਸਿਰਫ ਤੇ ਮੇਰੇ ਖਿਆਲ ਬੁਲਾਈਏ ਬੱਚਿਆਂ ਨੂੰ ਜ਼ਿਆਦਾ ਵੇਟ ਨਾ ਕਰਾਈਏ ਹੋਰ ਹੈ ਨਾ ਬਿਲਕੁਲ ਠੀਕ ਹੈ ਬੁਲਾਓ ਠੀਕ ਹੈ ਜੀ ਪਹਿਲਾ ਬੈਚ ਭੇਜੋ ਜੀ ਸਭ ਨੇ ਬਹੁਤ ਅੱਛਾ ਗਾਇਆ ਸਾਰੇ ਇਕੁਅਲੀ ਗੁੱਡ ਹੋ ਤੁਸੀਂ ਔਰ ਕਿਸੇ ਦਾ ਦਿਨ ਆ ਚੰਗਾ ਸੀ ਕਿਸੇ ਦਾ ਸ਼ਾਇਦ ਓਨਾ ਚੰਗਾ ਨਹੀਂ ਸੀ ਅਤੇ ਮੈਂ ਨਾਮ ਅਨਾਊਂਸ ਕਰੂੰਗਾ ਜੋ ਸਾਡੇ ਨਾਲ ਸਟੂਡੀਓ ਰਾਊਂਡਸ 'ਚ ਜਾ ਰਹੇ ਆ ਅੱਗੇ ਸਭ ਤੋਂ ਪਹਿਲਾ ਨਾਮ ਜੋ ਸਾਡੇ ਨਾਲ ਸਟੂਡੀਓ ਰਾਊਂਡਸ 'ਚ ਜਾ ਰਿਹਾ ਅੱਗੇ ਉਹ ਨਾਮ ਹੈ ਰਣਬੀਰ ਸਿੰਘ ਦੂਸਰਾ ਨਾਮ ਜੋ ਸਾਡੇ ਨਾਲ ਅੱਗੇ ਸਟੂਡੀਓ ਰਾਊਂਡ 'ਚ ਜਾ ਰਿਹਾ ਹੈ ਉਹ ਹੈ ਰਵਿੰਦਰ ਸਿੰਘ ਆਸਿਫ ਗਾਂਧੀ ਜਸਲੀਨ ਕੌਰ ਜਸਲੀਨ ਤੋਂ ਬਾਅਦ ਇੱਕ ਨਾਮ ਹੋਰ ਅਗਲਾ ਨਾਮ ਜੋ ਸਾਡੇ ਨਾਲ ਸਟੂਡੀਓ ਰਾਊਂਡ 'ਚ ਜਾ ਰਿਹਾ ਉਹ ਹੈ ਯਾਸਿਰ ਹੁਸੈਨ ਪੀ ਟੀ ਸੀ ਚੈਨਲ ਪੰਜਾਬੀ ਵਾਲਿਆਂ ਦਾ ਮੈਂ ਬਹੁਤ ਬਹੁਤ ਸ਼ੁਕਰ ਗੁਜ਼ਾਰ ਹਾਂ ਕਿ ਵਧੀਆ ਬੱਚਿਆਂ ਨੂੰ ਅੱਗੇ ਲੈ ਕੇ ਆਉਂਦੇ ਨੇ ਉਹ ਬੱਲੇ ਬਹੁਤ ਮੁਬਾਰਕਾਂ ਜੀ ਤੁਹਾਨੂੰ ਸੋ ਇਹ ਇੱਥੋਂ ਜਿੱਤ ਕੇ ਜਾ ਰਹੇ ਜੀ ਟਿਕਟ ਟੂ ਦਿੱਲੀ ਸੋ ਮੈਂ ਉਹ ਨਾਂ ਅਨਾਊਂਸ ਕਰੂੰਗਾ ਜਿਹੜੇ ਸਾਡੇ ਨਾਲ ਸਟੂਡੀਓ ਰਾਊਂਡਸ ਦੇ ਵਿੱਚ ਦਿੱਲੀ ਜਾ ਰਹੇ ਆ ਜਿਨ੍ਹਾਂ ਨੂੰ ਦਿੱਲੀ ਦੀ ਟਿਕਟ ਮਿਲ ਰਹੀ ਹੈ ਸੋ ਪਹਿਲਾ ਨਾਮ ਹੈ ਸਾਰੇ
चलो दूसरे बैच नू बुलाओ जी। मैं ज़्यादा टाइम नहीं लूँगा क्योंकि तुसी सारे ही बहुत वधिया सिंगर हो और मैं पता है कि इस टाइम तुहाडे दिलां दीआं धड़कणां वधिया हुई ने। सो मैं वो ना अनाउंस करूँगा जिहड़े साडे नाल स्टूडियो राउंड्स दे विच दिल्ली जा रहे हैं जिन्हां नूं दिल्ली की टिकट मिल रही है। सो पहला नाम है नवजोत कौर, सुनील गिल, रिशु, चौथा नाम जो साडे नाल अगे जा रहा वो है मनी, आशीष, और अगला नाम साधु सिंह। सो जिहड़े अगे जा रहे ने उन्हां नूं बहुत बहुत मुबारक और बाकियां नूं शुभकामनावां दुआवां। थैंक यू। अगले ग्रुप नूं बुलाओ जी। मैं ज़्यादा टाइम नहीं लेना चाहता, मैं उन्हां दा नाम अनाउंस करूँगा जो साडे नाल स्टूडियो राउंड च जा रहे ने। पहला नाम है सुखजिंदर, ते जिहड़ा दूजा नाम है वो है मोहन हसन, शीतल सिंह, सिमरन सिंह। एक और नाम बड़ा सुरीला गाना गाया सी उस फनकार ने, उस बच्चे ने, अजय कुमार। मेहरबानी, शुक्रिया, थैंक यू। ग्रुप नंबर 4 आ जाए प्लीज। ये जरा आखिरी बैच सीगा ऑफ पार्टिसिपेंट्स, ये सारे बड़े अच्छे गाने वाले सी, ते आई एम वेरी हैप्पी टू अनाउंस के 8 सिलेक्ट हुए। फर्स्ट नेम इज Bennett. Jitender. Nuzam. And the fourth is Sonia. Deepti. Bobby. नेहा, एंड लास्ट बट नॉट द लीस्ट इज अंजुषा। उन्होंने वास्ते जो अज नहीं हो सके अगली बार बहुत अपॉर्चुनिटीज है बेटा, जेड़े बच्चे अज सिलेक्ट हुए हैं उन्होंने वास्ते अज तक तो आराम आ गया उन्होंने, लेकिन अगे बहुत कॉम्पिटिशन हार्ड होने वाला, सो यू हैव टू बी अवेयर एंड वेरी वेरी हार्ड वर्किंग, राइट? थैंक यू। चल, थैंक यू सर।
ਮੈਗਾ ਆਡੀਸ਼ਨਸ ਦਾ ਤਾਂ ਕੰਮ ਸਾਡਾ ਫਿਨਿਸ਼ ਹੋ ਗਿਆ ਇੱਥੇ ਅੱਜ। ਬਿਲਕੁਲ। ਤੇ ਇਸ ਤੋਂ ਬਾਅਦ ਹੁਣ ਸਾਡਾ ਸਟੂਡੀਓ ਰਾਊਂਡ ਸ਼ੁਰੂ ਹੋਣਗੇ ਔਰ ਬਹੁਤ ਜ਼ਿਆਦਾ ਔਖਾ ਕੰਮ ਹੋਣ ਵਾਲਾ ਉੱਥੇ। ਆਈ ਨੋ। ਤੇ ਜਿੱਥੇ ਕਿੱਟੂ ਜੀ ਮੈਂਟਰ ਕਰਨਗੇ ਬੱਚਿਆਂ ਨੂੰ, ਟ੍ਰੇਨਿੰਗ ਦੇਣਗੇ। ਵਾਹ ਵਾਹ। ਉਹਨਾਂ ਨੂੰ ਤਿਆਰ ਕਰਾਣਗੇ ਉਹਨਾਂ ਦੇ ਗਾਣੇ ਔਰ ਬੜਾ ਹਾਰਡ ਵਰਕ ਕਰਦੇ ਆ। ਬਹੁਤ ਹਾਰਡ ਵਰਕ ਸਰ। ਐਕਚੁਅਲੀ ਮੈਂ ਸਹੀ ਦੱਸਾਂ, ਇਸ ਵਾਰ ਮੈਂ ਬੜਾ ਥੋੜ੍ਹਾ ਇਸ ਸਟੇਜ 'ਤੇ ਮੈਂ ਘਬਰਾ ਰਿਹਾ ਥੋੜ੍ਹਾ ਜਿਹਾ, ਕਿਉਂਕਿ ਬੱਚੇ ਇੰਨੇ ਅੱਛੇ ਆਏ ਨੇ। ਪਰ ਨਾਲ ਨਾਲ ਇੱਕ ਇੰਟਰਸਟਿੰਗ ਫੈਕਟਰ ਇਹ ਵੀ ਜੁੜਿਆ ਹੋਇਆ ਕਿ ਮੈਂਟਰਿੰਗ ਕਰਨ ਦੇ ਨਾਲ ਨਾਲ ਮੈਨੂੰ ਵੀ ਬੜਾ ਕੁਝ ਸਿੱਖਣ ਨੂੰ ਮਿਲਣਾ। ਨਹੀਂ, ਉਹ ਤਾਂ ਸਾਰਿਆਂ ਨੂੰ ਸਿੱਖਣ ਨੂੰ ਮਿਲਦਾ, ਕਿਉਂਕਿ ਬਹੁਤ ਇੱਕ ਅਲੱਗ ਤਰ੍ਹਾਂ ਦਾ ਫਲੇਵਰ ਆਇਆ ਇਸ ਵਾਰ ਵੌਇਸ ਆਫ ਪੰਜਾਬ ਸੀਜ਼ਨ 5 ਦੇ ਵਿੱਚ, ਕਿਉਂਕਿ ਜਿਹੜੇ ਪਹਿਲੇ ਹੋਏ ਆ VOP ਉਹਨਾਂ ਦੇ ਵਿੱਚ ਕੁਝ ਅਲੱਗ ਫਲੇਵਰ ਸੀ। ਇਸ ਵਾਰ ਬੜੀ ਵੈਰਾਈਟੀ ਆਈ ਹੈ ਹਰ ਸਾਲ ਇੱਦਾਂ ਹੀ ਹੁੰਦਾ ਜੀ। ਔਰ ਅਤੁਲ ਜੀ ਦਾ ਸਾਡੇ ਨਾਲ ਆਸ਼ੀਰਵਾਦ ਹੋਏਗਾ। ਬਿਲਕੁਲ ਬਿਲਕੁਲ। ਔਰ ਥੈਂਕ ਯੂ ਵੈਰੀ ਮਚ। ਥੈਂਕ ਯੂ। ਲਓ ਜੀ, ਰਾਂਝਣਾ ਵੇ ਰਾਂਝਣਾ ਵੇ, ਵਾਟ ਅ ਸਰਪ੍ਰਾਈਜ਼, ਵੰਡਾ ਮੈਂ ਨਿਆਜ਼ਾਂ ਨਾਲੇ ਕਰਾਂ ਫਰਿਆਦਾਂ। ਇਹ ਮੈਂ ਸਚਿਨ ਭਾਜੀ ਦੇ ਕੋਲ ਆ ਕੇ ਗਾਵਾਂ, ਮੈਨੂੰ ਲੱਗਦਾ ਹੋਰ ਜ਼ਿਆਦਾ ਅੱਛਾ ਰਹੇਗਾ, ਕਿਉਂਕਿ ਇਹਦਾ ਮਿਊਜ਼ਿਕ ਸਚਿਨ ਭਾਜੀ ਨੇ ਕੀਤਾ। ਆਪਾਂ ਸਾਰੇ ਰਲ ਕੇ ਗਾਉਂਦੇ ਹਾਂ। ਨਿਤ ਵੰਡਾ ਮੈਂ ਨਿਆਜ਼ਾਂ ਨਾਲੇ ਕਰਾਂ ਫਰਿਆਦਾਂ, ਪੱਲਾ ਅੱਡ ਕੇ ਖੁਦਾ ਤੋਂ ਮੰਗਾਂ ਖੈਰ ਤੇਰੇ ਦਮ ਦੀ, ਤੇਰੇ ਬਿਨਾਂ ਰਾਂਝਣਾ ਵੇ ਕਿਹੜੇ ਕੰਮ ਦੀ, ਤੇਰੇ ਬਿਨਾਂ ਵਡਾਲੀਆਂ ਏ ਸਲੀਮ ਕਿਹੜੇ ਕੰਮ। ਥੈਂਕ ਯੂ ਸੋ ਮੱਚ। ਮੈਂ ਇਹਨਾਂ ਸਾਰਿਆਂ ਦੇ ਨਾਲ ਸਟੂਡੀਓ ਰਾਊਂਡ ਦੇ ਵਿੱਚ ਮਿਲਾਂਗੇ, ਅਸੀਂ ਸਾਰੇ ਤੁਹਾਨੂੰ ਸਟੂਡੀਓ ਰਾਊਂਡ ਦੇ ਵਿੱਚ ਮਿਲਾਂਗੇ ਦਿੱਲੀ ਤੇ ਵੌਇਸ ਆਫ ਪੰਜਾਬ ਸੀਜ਼ਨ 5। ਲਓ ਵੀ ਮਿੱਤਰੋ, PTC ਪੰਜਾਬੀ ਪ੍ਰੈਜ਼ੈਂਟਸ ਰਾਇਲ ਸਟੈਗ ਵੌਇਸ ਆਫ ਪੰਜਾਬ ਸੀਜ਼ਨ 5 ਦੇ ਮਹਾਮੰਚ ਵਾਸਤੇ ਸਾਡੇ ਜੱਜਿਸ ਨੇ ਚੁਣ ਲਏ ਨੇ ਜੀ 24 ਸੁਰੀਲੇ ਗੱਭਰੂ ਤੇ ਮੁਟਿਆਰਾਂ, ਜੋ ਕਿ ਲਾਉਣਗੇ ਦਿੱਲੀ ਦੇ ਮਹਾਮੰਚ ਉੱਪਰ ਆਪਣੇ ਗੀਤਾਂ ਨਾਲ ਬਹਾਰਾਂ। ਕਾਮਯਾਬ ਹੋਏ ਤੇ ਕਾਮਯਾਬ ਹੋ ਕੇ ਜਿਹੜੇ ਪਾਰਟਿਸਪੈਂਟ ਵੌਇਸ ਆਫ ਪੰਜਾਬ ਸੀਜ਼ਨ 5 ਦੇ ਕੰਟੈਸਟੈਂਟਸ ਬਣ ਗਏ ਨੇ ਜੀ, ਉਹਨਾਂ ਨੂੰ ਸਾਡੇ ਵੱਲੋਂ ਲੱਖ ਲੱਖ ਵਧਾਈਆਂ। ਤੇ ਜਿਹੜੇ ਦਿੱਲੀ ਦੇ ਵਿੱਚ ਸਜੇ ਹੋਏ ਮਹਾਮੰਚ ਤੋਂ ਇੱਕ ਕਦਮ ਥੜਕ ਰਹੇ ਨੇ, ਉਹਨਾਂ ਨੂੰ ਟੈਨਸ਼ਨ ਲੈਣ ਦੀ ਬਿਲਕੁਲ ਲੋੜ ਨਹੀਂ ਜੀ, ਉਹ ਘਰ ਜਾ ਕੇ ਮਿਹਨਤ ਕਰਨ ਵੌਇਸ ਆਫ ਪੰਜਾਬ ਸੀਜ਼ਨ 6 ਵਾਸਤੇ। ਤੇ ਮਿੱਤਰੋ, ਗੱਲ ਇੱਦਾਂ ਕਿ ਆਪਾਂ ਤਾਂ ਆਪਣੇ ਟੈਚੀ ਪੈਕ ਕਰ ਲਏ ਨੇ ਦਿੱਲੀ ਵਾਸਤੇ। ਬਿਲਕੁਲ ਜੀ, ਤੇ ਹੁਣ ਅਸੀਂ ਤੁਹਾਨੂੰ ਮਿਲਾਂਗੇ ਜੀ ਦਿੱਲੀ ਵਿੱਚ ਸਜੇ ਹੋਏ ਮਹਾਮੰਚ ਦੇ ਉੱਤੇ, ਜਿੱਥੇ ਹੋਏਗਾ ਬਹੁਤ ਹੀ ਸ਼ਾਨਦਾਰ ਤੇ ਜ਼ਬਰਦਸਤ ਮੁਕਾਬਲਾ ਇਹਨਾਂ ਕੰਟੈਸਟੈਂਟਸ ਦੇ ਨਾਲ। ਤੇ ਉਦੋਂ ਤੱਕ ਤੁਸੀਂ ਵੇਖਦੇ ਰਹੋ PTC ਪੰਜਾਬੀ ਤੇ ਸਾਡੇ ਨਾਲ ਸੁਰ ਨਾਲ ਸੁਰ ਤੇ ਤਾਲ ਨਾਲ ਤਾਲ ਮਿਲਾ ਕੇ ਕਿਹੋ, ਇਹ ਹੈ ਸੁਰਾਂ ਦੀ ਜੰਜ। PTC ਪੰਜਾਬੀ ਪ੍ਰੈਜ਼ੈਂਟਸ ਰਾਇਲ ਸਟੈਗ ਵੌਇਸ ਆਫ ਪੰਜਾਬ ਸੀਜ਼ਨ 5।